तो देख रहे हो जस टीवी, मैं केपी सिंह तुहाड़ा स्वागत करता। पंजाब किस मुहाने ते आ खड़ा होया? पंजाब दे विच बेअदबी होई ते बेअदबी तो बाद वापरे गोलीकांड ने पंजाब की सत्ता तक नूं हिला के रख दिता। पंजाब की जनता इंसाफ लई इंतजार करती है। इस सब दे विचाले सियासत भी खूब हो रही है। बरगाड़ी च इंसाफ मोर्चा लग्या होया। जसी रणजीत सिंह कमिशन की रिपोर्ट पेश हुंदी है, उस तो बाद श्री अकाल तख्त साहब के जथेदार तक ये गल पहुँचाती हैगी है। श्रोमणी गुरद्वारा प्रबंधक कमेटी के प्रधान ते साबका प्रधाना तक नूं कटहरे खड़ा कर लिया जाता है। सवाल बहुत सारे उठते। श्रोमणी अकाली दल इस पूरे मुद्दे पर सियासी गलियारों के घिरता हुआ नज़र आता है। उस तो बाद पोल खोल रैलियां का दौर शुरू होता है। तो अज सवाल इतने आकर रुक गया है फरीदकोट, जिसनों कदे सियासत का धुरा कहा जाता है, जितों सियासत शुरू होती सी उत्थे आके सियासत हुण फुल स्टॉप मांगती पई है। असी एक सवाल पूछना है, पंथ ते पॉलिटिक्स हो रही है, कित्थे खड़ा पंजाब? पंथ पॉलिटिक्स अच्छ बहस क्यों कर रहे हैं? बहस इसे कर रहे हैं क्योंकि लगातार सियासत भगती जा रही है। सियासत के विचाले पंजाब के लोग पूछ रहे हैं कि की कुछ हो रहा है। पंजाब सरकार ने मुड़ वधाई है श्रोमणी अकाली दल की सिरदर्दी। फरीदकोट रैली ना कर दी है। सिद्धू पुजे श्री अकाल तख्त साहब, ये दो पासे डबल अटैक किया जा रहा है। 16 सितंबर की पोलखोर रैली मंजूरी ना देने सियासत भगती है। तो अकालिया ने रैली की मंजूरी लिए अदालत का दरवाजा तक खड़का दिता। नवजोत सिंह सिद्धू ने श्री अकाल तख्त साहब के नाम चिट्ठी सौंप दी है। बादलों को पंच सौ छेकन की मांग कर दी है। वड्डे हमले किए हैं बादलों नूं डेरा सिरसा दे डीलर तक दस दसता। तस्वीरां तुहानूं दिखाउंदे आ, तीन तस्वीरां। ये तीन तस्वीरां दे विचाले ही सारी सियासत इस वक्त घूमदी पई नजर आ रही है। अकाली रैली ते अड़ी है। पहली तस्वीर है फरीदकोट शहर की, दूजी तस्वीर है अमृतसर, गुरु की नगरी जिन्हों कहा जाता। उत्थे नवजोत सिंह सिद्धू अकाल तख्त के नाम है जिहड़ा वो पत्र सौंपते हैं, कि मंग पत्र सौंपते हैं। तीजी तस्वीर है बरगाड़ी की, बरगाड़ी च मोर्चा जा रही है। तो बरगाड़ी जिहड़ा मोर्चा जिन्होंने लाया है, वह कहते जब तक मंगा नहीं मनिया जाती उदों तक मोर्चा जारी रहेगा। साडा सवाल इन तीन तस्वीरों के उत्ते एक ही है कि कौन पंजाब के हित में खड़ा तुम दिखाई दे रहा? तो इस सब तो सियासत कहती की है, तो पंथक आगू की कहें सुन लिए। पंजाब की अमन शांति और भाईचारक सांझ को समर्पित थी इस रैली को सरकार ने परमिशन डिनाई करने का फैसला किया है। मैं कहता हूँ ये सरकार की सबसे बड़ी हार है, लोकतंत्र की जीत है। जिस तरह से श्रोमणी अकाली दल को गाँव में शहरों में रिस्पांस मिल रहा था, सरकार अपने बौखलाहट में आते हुए ऐसे फैसले कर रही है। इसमें जो दादूवाल जैसे लोग हैं, जो रिमोट कंट्रोल से आज मैं कह सकता हूं सरकार को चला रहे हैं, जो दादूवाल जैसे लोग हैं जो डिक्टेट कर रहे हैं टर्म सरकार को, और सरकार उनकी माउथ पीस बन के रह गई है। उनके इशारों पे ये सरकार काम करते हुए ये फैसले कर रही है। सिरसे वाले दे डीलर बादलों नूं पंथ विचों छेको। पंजाब विच वापरियां श्री गुरु ग्रंथ साहब जी की बेअदबी दियां घटनावां नाल सिख कौम दे हिरदे वलुंदरे गए ने। दो चार वार नहीं, सच्चे पातशाह दे सरूपां नूं कई वार खेरू खेरू किया गया। जदों तक धरती रहूगी इन्हां बेअदबियां नूं सिख संगत कदे दिलों भुला नहीं पावेगी, ना सूर बन के रिसदा रहेगा। सारियां जिन्नियां जथेबंदियां ने साडियां सहयोगी ने, एक जून नूं इह मोर्चा सरबत खालसा जथेदारां वल्लों शुरू कीता सीगा। सरदार मान साहब का भी पहले दिन तो समर्थन, होर जथेबंदियां इंसाफ पसंद लोगों का, हिंदू वीर मुसलमान वीरां का भी सानूं जिहड़ा सहयोग आ, धार्मिक राजनीतिक आगूआं का सहयोग आ। सो ये जिहड़ा मोर्चा जिन्हां तीन मुख मंगां नूं लै के लाया गया, उहदा अद्ध विचाला जिहा सरकार ने कीता। जे वो मंगां पूरे तौर पर मनियां नहीं आ, पूर्ण तौर पर उन्हां मंगां नूं मन्नण तों बाद ये जिहड़ा मोर्चा हैगा सफलता दे नाल समाप्त किया जाऊगा। पहलां इस मोर्चे दीआं जिहड़ियां मंगां देखो। सवाल एक ही पुछांगे इस बात विच, वड्डा सवाल यह पुछां कि पंथ ते हो रही मौजूदा सियासत ने पंजाब अगे किहड़ा संकट खड़ा किया? इस सवाल ते बहस करांगे। खास पैनल साडा मौजूद हैगा, उहनां दा तारुफ करा रहा। मनप्रीत सिंह बनी संधू कांग्रेस की नुमाइंदगी करते हैं। मनप्रीत सिंह संधू तुहाडा बहुत स्वागत है। नरदेव सिंह आखड़ी श्रोमणी अकाली दल तो, नरदेव सिंह आखड़ी तुहाडा बहुत स्वागत है। जसदेव सिंह आम आदमी पार्टी तो, जसदेव सिंह तुहाडा बहुत स्वागत है। मनदीप सीनियर पत्रकार ने, देश सेवा दे संपादक है, मदनदीप तुहाडा बहुत स्वागत है। सब तो पहला सवाल मनप्रीत सिंह बनी संधू तुहानूं करना चाहूँगा। मनप्रीत सिंह बनी संधू, सरकार बरगाड़ी तो चल रही है? नहीं, सरकार बरगाड़ी तो किवें चल सकती है? बरगाड़ी की गल नहीं हैगी, गल ये है कि लॉ एंड ऑर्डर की सिचुएशन खराब ना होवे
ਇਸ ਕਰਕੇ ਜਿਹੜੀ ਗੱਲ ਕੀਤੀ ਗਈ ਅੱਜ ਪਰਮਿਸ਼ਨ ਡਿਨਾਈ ਕੀਤੀ ਗਈ ਹੈ ਜਿਹੜੇ ਅਕਾਲੀ ਦਲ ਦੀ ਮਨਸ਼ਾ ਹੈਗੀ ਹੈ ਉਹ ਇਹ ਹੈ ਵੀ ਕਿਸੇ ਤਰੀਕੇ ਪੰਜਾਬ ਨੂੰ ਫਿਰ ਤੋਂ ਭਾਂਬੜ ਮਚਾਈ ਜਾਵੇ। ਮੈਂ ਸਵਾਲ ਸਿੱਧਾ ਕਰ ਦਿੰਦਾ, ਬਰਗਾੜੀ ਵਾਲੇ ਤੁਹਾਡੇ ਕੰਟਰੋਲ 'ਚ ਆ ਜਾਂ ਤੁਸੀਂ ਬਰਗਾੜੀ ਵਾਲੇ ਦੇ ਕੰਟਰੋਲ 'ਚ? ਨਹੀਂ, ਬਰਗਾੜੀ ਵਾਲੇ ਨਾ ਅਸੀਂ ਬਰਗਾੜੀ ਵਾਲੇ ਦੇ ਕੰਟਰੋਲ 'ਚ ਨਾ ਉਹ ਸਾਡੇ 'ਚ ਨੇ, ਉਹ ਤਾਂ ਹੁਣ ਤੁਸੀਂ ਨਹੀਂ, ਕੋਈ ਵਸ ਤੋਂ ਬਾਹਰ ਵੀ ਨਹੀਂ ਹੈਗੀ, ਬਿਲਕੁਲ ਲਾਅ ਐਂਡ ਆਰਡਰ ਮੇਨਟੇਨ ਰਹੂਗਾ, ਲਾਅ ਐਂਡ ਆਰਡਰ ਨੂੰ ਬਿਲਕੁਲ ਵੀ ਵਿਗੜਨ ਨਹੀਂ ਦਿੱਤਾ ਜਾਊਗਾ ਕਿਸੇ ਹਾਲਾਤ 'ਚ ਵੀ। ਜੋ ਪੰਜਾਬ ਦੇ ਇਤਿਹਾਸ ਨੂੰ ਆਪਾਂ ਦੇਖ ਲਈਏ, ਜਦੋਂ ਜਦੋਂ ਬਾਦਲ ਪਰਿਵਾਰ ਹਾਸ਼ੀਏ 'ਤੇ ਆਉਂਦਾ ਹੈ, ਜਦੋਂ ਜਦੋਂ ਇਹਨਾਂ ਨੂੰ ਆਪਣੇ ਵੋਟ ਬੈਂਕ ਖਿਸਕਦਾ ਦਿਸਦਾ ਹੈ, ਜਦੋਂ ਜਦੋਂ ਇਹਨਾਂ ਨੂੰ ਲੱਗਦਾ ਕਿ ਅਸੀਂ ਹੁਣ ਖਤਮ ਹੋ ਚੱਲੇ ਹਾਂ, ਉਦੋਂ ਇਹ ਪੰਜਾਬ ਦੇ ਵਿੱਚ ਅੱਗ ਲਾਉਣ ਦੀਆਂ ਕਾਰਵਾਈਆਂ ਸ਼ੁਰੂ ਕਰ ਦਿੰਦੇ ਨੇ ਅੰਦਰਲੇ ਤੌਰ 'ਤੇ, ਹੋਰ ਕੁਛ ਨਹੀਂ ਹੈਗਾ। ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਪੰਜਾਬ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਵਿੱਚ? ਬਿਲਕੁਲ ਨਰਦੇਵ ਸਿੰਘ, ਬਿਲਕੁਲ ਨਰਦੇਵ ਸਿੰਘ ਆਖਰੀ, ਤੁਸੀਂ ਤਾਂ ਇਲਜ਼ਾਮ ਲਗਾ ਰਹੇ ਹੋ ਬਰਗਾੜੀ ਤੋਂ ਸਰਕਾਰ ਚੱਲ ਰਹੀ ਹੈ। ਦੇਖੋ, ਮੈਂ ਬਨੀ ਸੰਧੂ ਜੀ ਦੀ ਗੱਲ 'ਤੇ ਮੈਨੂੰ ਹਾਸਾ ਆਉਂਦਾ ਔਰ ਚਿੰਤਾ ਵੀ ਹੈ ਇੱਕ ਗੱਲ ਦੀ, ਕਿ ਐਜ਼ ਕਾਂਗਰਸ ਦੇ ਬੁਲਾਰੇ ਬਹੁਤ ਵੱਡੀ ਗੱਲ ਇਹ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਦੀ ਪੁਜੀਸ਼ਨ ਜਿਹੜੀ ਪੰਜਾਬ 'ਚ ਬਿਲਕੁਲ ਕੰਟਰੋਲ 'ਚ ਹੈ, ਕੋਈ ਖਤਰਾ ਨਹੀਂ। ਭਰਾਵਾ, ਜਿਹੜੀ ਸ਼੍ਰੋਮਣੀ ਅਕਾਲੀ ਦਲ ਫਰੀਦਕੋਟ ਰੈਲੀ ਕਰਨ ਜਾ ਰਿਹਾ 16 ਤਰੀਕ ਨੂੰ, ਉਹ ਕੋਈ ਨਾ ਤਾਂ ਹੁਣ ਵੋਟਾਂ ਦੀ ਗੱਲ ਹੈ ਨਾ ਕਿਸੇ ਹੋਰ ਮੁੱਦੇ ਦੀ ਗੱਲ ਹੈ, ਉਹ ਕੇਵਲ ਅਤੇ ਕੇਵਲ ਸਦਭਾਵਨਾ ਰੈਲੀ, ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਤੇ ਪੰਜਾਬ 'ਚ ਕਿਤੇ ਕਾਂਗਰਸ ਸਰਕਾਰ ਤੁਸੀਂ ਬਰਗਾੜੀ ਦੇ ਵਿੱਚ ਹੱਥੇ ਬੱਚਿਆਂ ਨੂੰ ਮਾਰਿਆ ਹੈ, ਉਹ ਤੁਸੀਂ ਭਾਈਚਾਰਕ ਸਾਂਝ ਵਧਾਈ ਹੈ, ਅੱਜ ਤੱਕ ਤੁਸੀਂ ਜਵਾਬ ਨਹੀਂ ਦੇ ਪਾਏ ਹੈਗੇ। ਸੁਖਬੀਰ ਬਾਦਲ ਨੇ ਆਰਡਰ ਦਿੱਤੇ ਨੇ, ਸੀਐਮ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਨੇ, ਉੱਚਾ ਬੋਲ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ, ਫਰੀਦਕੋਟ ਕੁਝ ਦਿਨਾਂ ਬਾਅਦ ਉੱਥੇ ਬਾਬਾ ਫਰੀਦ ਦਾ ਆਗਮਨ ਪੁਰਬ ਦਾ ਇੱਕ ਮੇਲਾ ਮਨਾਇਆ ਜਾਂਦਾ ਹਰ ਸਾਲ 19 ਤੋਂ 23 ਸਤੰਬਰ ਤੱਕ ਜਿਹੜਾ ਹੁਣ ਹੁੰਦਾ, ਉੱਥੇ ਭਾਈਚਾਰਕ ਸਾਂਝ ਦੀ ਸਭ ਤੋਂ ਵੱਡੀ ਮਿਸਾਲ ਆ ਉਹ ਮੇਲਾ, ਉੱਥੇ ਕੋਈ ਪੋਲੀਟੀਕਲ ਕਾਨਫਰੰਸ ਨਹੀਂ ਹੁੰਦੀ ਕੀ। ਤੁਸੀਂ ਉਸ ਮੇਲੇ ਤੋਂ ਪਹਿਲਾਂ ਉੱਥੇ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ, ਤੁਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ? ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਦਭਾਵਨਾ ਰੈਲੀ ਜਾਂ ਪੋਲ ਖੋਲ ਰੈਲੀ ਕਰਨ ਦੇ ਨਾਲ ਸਰਕਾਰ ਨੂੰ ਕੀ ਖਤਰਾ ਪੈਦਾ ਹੋ ਗਿਆ, ਪੰਜਾਬ ਨੂੰ ਕੀ ਖਤਰਾ ਪੈਦਾ ਹੋ ਗਿਆ। ਬਨੀ ਜੀ, ਮੇਰੀ ਗੱਲ ਪੂਰੀ ਬੋਲਣ ਦਿਓ, ਤੁਸੀਂ ਜਵਾਬ ਤੇ ਜੇ ਸਦਭਾਵਨਾ ਰੈਲੀ ਕਰਨ ਦੇ ਨਾਲ ਜਾਂ ਕਾਂਗਰਸ ਪਾਰਟੀ ਦੀ ਪੋਲ ਖੋਲਣ ਦੇ ਨਾਲ ਖਤਰਾ ਪੈਦਾ ਹੁੰਦਾ ਹੈ ਤਾਂ ਅਕਾਲੀ ਦਲ ਹਮੇਸ਼ਾ ਇਹ ਖਤਰੇ ਪੈਦਾ ਕਰਦਾ ਰਹੂਗਾ। ਨਹੀਂ ਨਹੀਂ, ਧਮਕੀ ਨਹੀਂ ਦੇ ਰਿਹਾ, ਧਮਕੀ ਨਹੀਂ ਦੇ ਰਿਹਾ ਅਕਾਲੀ ਦਲ, ਕਿਉਂਕਿ ਇਹ ਅਗਲੀ ਗੱਲ ਤਾਂ ਸੁਣੋ, ਧਮਕੀ ਨਹੀਂ, ਜੋ ਬਨੀ ਸੰਧੂ ਕਹਿ ਰਹੇ ਹੈ ਮੈਂ ਉਹਦਾ ਜਵਾਬ ਦੇ ਰਿਹਾ। ਭਰਾਵਾ, ਗੱਲ ਇਹ ਹੈ, ਤੁਹਾਡੇ ਪ੍ਰਸ਼ਾਸਨ ਤੋਂ ਪ੍ਰਵਾਨਗੀ ਲਈ ਅਸੀਂ ਪੱਤਰ ਭੇਜਿਆ ਸਰਕਾਰ ਨੂੰ ਕਿ ਅਸੀਂ ਇੱਥੇ ਰੈਲੀ ਕਰਨੀ ਚਾਹੁੰਦੇ ਹਾਂ, ਅਤੇ ਉਦੋਂ ਹਾਂ ਪੱਖੀ ਹੰਗਾਰਾ ਭਰਤਾ ਸਰਕਾਰ ਨੇ। ਜੇ ਪਹਿਲੇ ਸਟੈਪ 'ਤੇ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਰੈਲੀ ਨਹੀਂ ਕਰਨ ਦੇਣੀ, ਸਾਡੀ ਮਨਸਾ ਇਹ ਹੈ, ਅਤੇ ਨਾ ਭਰਾਵਾ ਸਾਨੂੰ ਹਾਈਕੋਰਟ ਜਾਣਾ ਪੈਂਦਾ, ਅਤੇ ਹਾਈਕੋਰਟ ਕੱਲ੍ਹ ਤਲਬ ਕਰ ਲਿਆ ਕੇਸ, ਹਾਈਕੋਰਟ 'ਚ ਦੇਖਾਂਗੇ ਅਸੀਂ ਪਟੀਸ਼ਨ, ਅਸੀਂ ਰੂਲ ਐਂਡ ਰੈਗੂਲੇਸ਼ਨ ਦੇ ਪਾਬੰਦ ਹੈ। ਗੱਲ ਕਰ ਰਹੇ ਨੇ ਸਰਕਾਰ ਨੂੰ ਖਤਰਾ, ਇਹਨਾਂ ਤੋਂ ਸਰਕਾਰ ਨੂੰ ਕੋਈ ਖਤਰਾ ਨਹੀਂ ਹੈ, ਖਤਰਾ ਹੈਗਾ ਬਾਦਲ ਪਰਿਵਾਰ ਨੂੰ, ਔਰ ਸਰਕਾਰ ਇਸ ਬਾਰੇ ਬੜੀ ਚਿੰਤਤ ਹੈਗੀ ਹੈ। ਰੈਲੀ ਦੀ ਪ੍ਰਵਾਨਗੀ ਤੁਸੀਂ ਨਹੀਂ ਦੇ ਰਹੇ, ਮੈਨੂੰ ਮੈਨੂੰ ਵਿੱਚ ਨਹੀਂ ਬੋਲਿਆ ਨਾ, ਤੁਹਾਡੇ ਵਿੱਚ ਵਿੱਚ ਨਹੀਂ ਬੋਲੀ ਦਾ, ਸਰਕਾਰ ਨੂੰ ਚਿੰਤਾ ਹੈਗੀ ਹੈ ਕਿ ਲੋਕਾਂ ਤੋਂ ਬਾਦਲ ਪਰਿਵਾਰ ਨੂੰ ਖਤਰਾ ਹੈ, ਉਹ ਲੋਕ ਉਹਨਾਂ ਨੂੰ ਜੁੱਤੀਆਂ ਮਾਰਨ ਨੂੰ ਫਿਰ ਰਹੇ ਨੇ, ਉੱਥੇ ਇਹ ਸਿਚੁਏਸ਼ਨ ਨੂੰ ਭੜਕਾਉਣਾ ਚਾਹੁੰਦੇ ਨੇ ਕਿਸੇ ਤਰੀਕੇ। ਸਰਕਾਰ ਸਿਰਫ ਇਸ ਗੱਲ ਤੇ ਚਿੰਤਤ ਹੈ ਵੀ ਕੋਈ ਨੁਕਸਾਨ ਕਿਸੇ ਦਾ ਨਾ ਹੋਵੇ, ਆਮ ਜਨ ਜੀਵਨ ਦਾ ਵੀ ਨਾ ਹੋਵੇ ਤੇ ਬਾਦਲ ਪਰਿਵਾਰ ਦਾ ਵੀ ਨਾ। ਪੰਜਾਬ ਅੱਗੇ ਕਿਹੜਾ ਸੰਕਟ ਪੈਦਾ ਕਰ ਦਿੱਤਾ ਹੈ ਇਹ ਸਿਆਸਤ ਨੇ, ਕਿਉਂਕਿ ਸਿਆਸਤ ਹੈ ਜਿਹੜੀ ਉਹ ਬੇਲਗਾਮ ਹੋ ਚੁੱਕੀ ਹੈ, ਤੇ ਇਹ ਜੇ ਬੇਲਗਾਮ ਸਿਆਸਤ ਹੋਈ ਹੈ, ਲੋਕਤੰਤਰ ਤੁਹਾਨੂੰ ਅਧਿਕਾਰ ਦਿੰਦਾ, ਸੰਵਿਧਾਨ ਇਹ ਅਧਿਕਾਰ ਦਿੰਦਾ ਕਿ ਤੁਸੀਂ ਆਪਣੀ ਗੱਲ ਕਹਿ ਸਕੋ,
जो रैली हो रही थी तो रैली में इनकार क्यों किया गया। श्रोमणी अकाली दल हाई कोर्ट चला गया है, हाई कोर्ट तो की जवाब आता एक वक्री गल है की है, पर इस सियासत के इशारे ते की कुछ हो रहा है कि पंजाब की जनता के हित में है, साड़ा सवाल एक ब्रेक तो वापस आके फिर पूछा। पंथ से हो रही मौजूदा सियासत ने पंजाब अगे कि संकट खड़ा किया, इस पर असं बहस कर रहे हैं। खास पैनल साडा मौजूद है मदनदीप, की समझ आ रहा तुहानू फरीदकोट, तुसी उस इलाके दे फरीदकोट जिथों सियासत शुरू होंदी सी, जिथे सियासत आके मुकदी रही है, जिथों सियासत का खाड़ा भखदा रहा, उस जगह नूं एक बार फिर सियासत का खाड़ा बना दिता इन्हां सियासत। मैं तो इस खाड़े नूं दुआ करदा वी खाड़ा छेती बंद होवे, सच्ची गल इह आ, क्योंकि बेअदबी दा मुद्दा जिहड़ा हैगा ਉਹ ਜਿਸ ਤਰ੍ਹਾਂ ਉਹਦਾ ਸਿਆਸੀਕਰਨ ਹੋ ਰਿਹਾ ਦੋਨਾਂ ਧਿਰਾਂ ਵੱਲੋਂ, ਮੈਂ ਇੱਥੇ ਕਾਂਗਰਸ ਨੂੰ ਵੀ ਬਰੀ ਨਹੀਂ ਕਰਨਾ ਚਾਹੁੰਦਾ, ਦੋਨੋਂ ਧਿਰਾਂ ਬੇਅਦਬੀ ਦੇ ਮਾਮਲੇ ਨੂੰ ਉਹ ਸਿਆਸੀਕਰਨ ਉਹਦਾ ਕਰ ਰਹੀ ਹੈ, ਔਰ ਖਤਰਾ ਇਸ ਗੱਲ ਦਾ ਬਣ ਰਿਹਾ ਆ ਵੀ ਜੇ ਇਵੇਂ ਚੱਲੀ ਗਿਆ ਤਾਂ ਪੰਜਾਬ ਨੂੰ ਫਿਰ ਤੋਂ ਕਿਵੇਂ ਬਚਾਇਆ ਜਾਊਗਾ ਜੋ ਪੰਜਾਬ ਦੇ ਵਿੱਚ ਹਾਲਾਤ ਪੈਦਾ ਹੋਣਗੇ। ਸਿਆਸੀਕਰਨ ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿ ਇਮਾਨਦਾਰੀ ਦੀ ਕਿਤੇ ਵੀ ਗੱਲ ਨਹੀਂ ਹੈਗੀ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਪ੍ਰਾਈਵੇਟ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਸੀ, ਇੱਕ ਪਾਸੇ ਤਾਂ ਰਣਜੀਤ ਸਿੰਘ ਦੀ ਰਿਪੋਰਟ ਜਿਹੜੀ ਹੈਗੀ ਹੈ ਉਹ ਪੇਸ਼ ਕਰਕੇ ਅਤੇ ਬਾਦਲਾਂ ਨੂੰ ਇਹਦੇ ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਦੂਜੇ ਪਾਸੇ ਉਹ ਇੱਕ ਟੀਵੀ ਚੈਨਲ ਦੇ ਉੱਤੇ ਇਹ ਗੱਲ ਕਹਿੰਦੇ ਹੈ ਕਿ ਇਹਦੇ ਪਿੱਛੇ ਜਿਹੜੇ ਪਾਕਿਸਤਾਨ ਦੀ ਜਿਹੜੀ ਏਜੰਸੀ ਹੈ ISI ਹੈ ਉਹਦਾ ਵੀ ਹੱਥ ਹੋ ਸਕਦਾ ਆ। ਹੁਣ ਸਵਾਲ ਇਸ ਗੱਲ ਦਾ, ਉਹਨਾਂ ਨੇ ਕੁਝ ਸ਼ਬਦ ਬੋਲਿਆ ਸੀ ਮਤਲਬ ਜਿੱਥੇ ਮੈਨੂੰ ਯਾਦ ਹੈ, ਨਹੀਂ ਉਹਨਾਂ ਨੇ ਕਿਹਾ ਕਿ ਬੇਅਦਬੀ ਦੇ ਮਾਮਲੇ 'ਚ ISI ਦਾ ਵੀ ਹੱਥ ਹੋ ਸਕਦਾ ਹੈ, ਇਕੱਲਾ ਇਹ ਨਹੀਂ ਮੈਂ ਕਹਿ ਰਿਹਾ ਬਰਗਾੜੀ ਦੇ ਮਾਮਲੇ 'ਚ, ਠੀਕ ਹੈ ਪੰਜਾਬ ਅੰਦਰ ਕਿਹਾ ਉਹਨਾਂ ਨੇ, ਜੇ ਪੰਜਾਬ ਅੰਦਰ ਇਸ ਤਰ੍ਹਾਂ ਦੇ ਕਿਤੇ ਹੋਰ ISI ਦਾ ਹੱਥ ਹੋ ਸਕਦਾ ਹੈ ਤਾਂ ਬਰਗਾੜੀ ਵਿੱਚ ਵੀ ਉਸ ਗੱਲ ਨੂੰ ਇਨਕਾਰ ਨਹੀਂ ਕੀਤਾ ਜਾ ਸਕਦਾ। ਮਾਮਲਾ ਇਹ ਆ ਕਿ ਇਸ ਮੁੱਦੇ ਨੂੰ ਜਿਸ ਤਰ੍ਹਾਂ ਨਾਲ ਰੰਗਤ ਦਿੱਤੀ ਜਾ ਰਹੀ ਹੈ ਕਾਂਗਰਸ ਵੱਲੋਂ ਵੀ, ਤੇ ਜਿਸ ਤਰ੍ਹਾਂ ਮਦਨਦੀਪ ਠੀਕ ਹੈ ਗੱਲ ਤੁਹਾਡੀ, ਮਦਨਦੀਪ ਜਿਹੜੀ ਗੱਲ ਤੁਸੀਂ ਕਹੀ ਆ ਕਿ ਮੁੱਖ ਮੰਤਰੀ ਨੇ ਗੱਲ ਕਹੀ ਆ, ਮੇਰਾ ਸਵਾਲ ਇਹ ਹੈਗਾ ਕਿ ਜੇ ਬਰਗਾੜੀ ਮੋਰਚੇ ਬਾਰੇ ਜ਼ਿਕਰ ਹੋ ਰਿਹਾ ਤਾਂ ਸਿਆਸਤ ਕਹਿੰਦੀ ਆ ਕਿ ISI ਉਹਨੂੰ ਚਲਾ ਰਹੀ ਹੈ, ਜੇ ਬੇਅਦਬੀਆਂ ਦੀ ਗੱਲ ਹੁੰਦੀ ਹੈ ਤਾਂ ਕੁਝ ਬੇਅਦਬੀਆਂ ਦਾ ਮੁੱਦਾ ਜਿਹੜਾ ਉਹ ISI ਕਰਵਾ ਸਕਦੀ ਹੈਗੀ ਆ। ਹੁਣ ISI ਦੇ ਪਾਲੇ 'ਚ ਗੇਂਦ ਸੁੱਟ ਕੇ ਅਸੀਂ ਆਪਦੇ ਆਪ ਨੂੰ ਜ਼ਿੰਮੇਵਾਰੀ ਤੋਂ ਮੁਕਤ ਕਰ ਰਹੇ ਹਾਂ। ਦੇਖੋ KP ਜੀ, ਮੇਰੀ ਜਿਹੜੀ ਗੱਲ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਉਹਨੂੰ ਸਮਝਣ ਦਾ ਯਤਨ ਕਰੋ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜਾਬ ਦੇ ਹਰੇਕ ਧਰਮ ਦਾ ਜਿਹੜਾ ਹੈਗਾ ਵਿਸ਼ਵਾਸ ਆ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਆ, ਚਾਹੇ ਕੋਈ ਵੀ ਹੈ, ਈਵਨ ਮਤਲਬ ਹੈ ਕਿ ਮੁਸਲਮਾਨ ਵੀ ਵਿਸ਼ਵਾਸ ਕਰਦੇ ਆ, ਮੁਸਲਮਾਨਾਂ ਨੇ ਵੀ ਗੁਰੂ ਨੂੰ ਪੀਰ ਕਿਹਾ ਸੀ, ਠੀਕ ਨਾ। ਸੋ ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਵੀ ਗਰੀਬ ਬੰਦਾ ਵੈਸੇ ਹੀ ਰੱਬ ਤੋਂ ਡਰਦਾ ਆ, ਉਹਦੀ ਜ਼ਰੂਰਤ ਹੀ ਨਹੀਂ ਪੈਂਦੀ ਵੀ ਜਾ ਕੇ ਉਹ ਕਿਸੇ ਗ੍ਰੰਥ ਦੇ ਵਰਕੇ ਪਾੜੇ ਉਹ, ਠੀਕ ਨਾ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਹੋਣ ਅਤੇ ਚਾਹੇ ਕੋਈ ਹੋਰ ਧਾਰਮਿਕ ਪੁਸਤਕ ਹੋਵੇ, ਉਹ ਤਾਂ ਵੈਸੇ ਹੀ ਡਰਦੇ ਆ। ਇਹਦੇ ਪਿੱਛੇ ਕਾਰਨ ਤਾਂ ਕੋਈ ਨਾ ਕੋਈ ਸਿਆਸੀ ਹੈ, ਬਿਲਕੁਲ ਇਹ ਕਲੀਅਰ ਗੱਲ ਹੈਗੀ ਹੈ, ਚਾਹੇ ਉਹ ISI ਹੋਵੇ, ਠੀਕ ਆ, ਅਤੇ ਚਾਹੇ ਉਹ ਸਾਡੀ ਇੱਥੋਂ ਲੋਕਲ ਸਿਆਸਤ ਹੋਵੇ। ਸੋ ਇਸ ਸਹੀ ਮਤਲਬ ਹੈ ਕਿ ਉਹਦੀ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਹੈ ਉਹ ਕਰਨ ਦੀ ਥਾਂ 'ਤੇ ਇਹਦਾ ਸਿਆਸੀਕਰਨ ਕਰਨਾ ਔਰ ਪੰਜਾਬ ਦੇ ਹਾਲਾਤ ਖਰਾਬ ਕਰਨੇ, ਇਹਦੇ ਲਈ ਅਕਾਲੀ ਦਲ ਵੀ ਜ਼ਿੰਮੇਵਾਰ ਹੈਗਾ, ਇਹਦੇ ਲਈ ਕਾਂਗਰਸ ਵੀ ਜ਼ਿੰਮੇਵਾਰ ਹੈ ਜੋ ਹਾਲਾਤ ਬਣ ਰਹੇ। ਠੀਕ, ਜਸੇ ਸਿੰਘ, ਆਮ ਆਦਮੀ ਪਾਰਟੀ ਦਾ ਕੀ ਟੇਕ ਆ ਫਰੀਦਕੋਟ ਨੂੰ ਲੈ ਕੇ? ਨਹੀਂ, ਆਮ ਆਦਮੀ ਪਾਰਟੀ ਤਾਂ ਜਿੱਥੇ ਤੱਕ ਟੇਕ ਦਾ ਸਵਾਲ ਹੈ, ਜੇ ਆਪਾਂ ਸਿਰਫ ਰੈਲੀ ਵੱਲ ਕੰਸਨਟ੍ਰੇਟ ਕਰੀਏ ਤਾਂ ਕਦੀ ਵੀ ਰੈਲੀਆਂ ਕਰਕੇ ਜੇ ਬਹੁਤ ਇਕੱਠ ਕਰ ਲਓ ਉਹ ਆਪਦੇ ਆਪ 'ਚ ਕਦੀ ਵੀ ਇਹ ਗੱਲ ਨਹੀਂ ਜਤਾਉਂਦਾ ਕਿ ਵੀ ਅਕਾਲੀ ਦਲ ਨੂੰ ਕਲੀਨ ਚਿੱਟ ਮਿਲ ਜਾਵੇ ਜਾਂ ਲੋਕਾਂ ਦਾ ਵਿਸ਼ਵਾਸ ਇਹਨਾਂ 'ਚ ਬਣਿਆ ਹੋਇਆ। ਇਹੋ ਜਿਹੀ ਕੋਈ ਗੱਲ ਰੈਲੀ 'ਚ ਇਕੱਠ ਕਰਕੇ ਨਹੀਂ ਸਾਬਤ ਹੁੰਦੀ। ਖਾਸ ਕਰ ਅਕਾਲੀ ਦਲ ਦੀ ਪਿਛਲੀ ਰੈਲੀਆਂ ਜੇ ਆਪਾਂ ਦੇਖੀਏ, ਰੈਲੀ ਤੋਂ ਬਾਅਦ ਲੋਕਾਂ ਦੀ ਲਾਈਨਾਂ ਕਤਾਰਾਂ ਠੇਕਿਆਂ ਦੇ ਮੂਹਰੇ ਲੱਭਦੀ ਸੀਗੀ, ਉਹਦੀ ਫੋਟੋਗ੍ਰਾਫਸ ਅਖਬਾਰਾਂ ਦੇ ਵਿੱਚ ਵੀ ਆਉਂਦੀ ਰਹੀ, ਠੀਕ ਹੈ ਨਾ, ਕਿ ਕਿਵੇਂ ਇਕੱਠ ਹੁੰਦਾ ਰਿਹਾ ਇਹਨਾਂ ਦਾ। ਜਿੱਥੇ ਤੱਕ ਇਹ ਕਹਿ ਰਹੇ ਇਹ ਫਰੀਦਕੋਟ ਦੀ ਸਪੈਸੀਫਿਕ ਰੈਲੀ ਦੇ ਰਿਲੇਟਡ, ਮੇਰੇ ਖਿਆਲ ਤੋਂ ਇਸ ਤੋਂ ਪਹਿਲਾਂ ਇਹਨਾਂ ਨੇ ਬਹੁਤ ਰੈਲੀਆਂ ਕੱਢੀਆਂ ਅਤੇ ਇਹਨਾਂ ਨੂੰ ਮਤਲਬ ਹਾਰਨ ਤੋਂ ਬਾਅਦ ਇਹਨਾਂ ਦੇ 2017 ਤੋਂ ਬਾਅਦ, ਪਰ ਕਦੇ ਵੀ ਕਾਂਗਰਸ ਦੀ ਰੂਲਿੰਗ ਪਾਰਟੀ ਨੇ ਇਹਨਾਂ ਨੂੰ ਕੋਈ ਵੀ ਰੈਲੀ ਕੱਢਣ ਵਾਸਤੇ ਮਨ੍ਹਾ ਨਹੀਂ ਕੀਤਾ। ਹੁਣ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਦੇਖੋ ਇੱਥੇ ਕਿਉਂ ਪੈਦਾ ਹੋਣ ਦੇ ਆਸਾਰ ਹੈ, ਕਿਉਂਕਿ ਪਹਿਲਾਂ ਤੁਹਾਡੀ ਹੀ ਡਿਬੇਟਾਂ ਦੇ ਉੱਪਰ ਬਹੁਤ ਵੀਡੀਓਜ਼ ਚੱਲੀਆਂ ਇੱਥੇ, ਜਿੱਥੇ ਸਾਬਕਾ ਡਿਪਟੀ CM ਜਿੱਥੇ ਜਾਂਦੇ ਸੀਗੇ ਉੱਥੇ ਬਹੁਤ ਲੋਕ ਕੋਸ਼ਿਸ਼ ਕਰਦੇ ਸੀ, ਇਹਨਾਂ ਦਾ ਵਿਰੋਧ ਕਰਦੇ ਸੀਗੇ, ਇਹਨਾਂ ਦੀ ਗੱਡੀਆਂ ਨੂੰ ਘੇਰਿਆ ਜਾਂਦਾ ਸੀਗਾ। ਹੁਣ ਇਹਨਾਂ ਮਾਮਲਿਆਂ ਨੂੰ ਜੇ ਆਪਾਂ ਗੰਭੀਰਤਾ ਨਾਲ ਦੇਖੀਏ ਹੋਰ, ਤਾਂ
ये सियासत पखाउण च अकाली दल का भी कोई घट हाथ नहीं रहा। इन्होंने जा जा के कदे जाखड़ सुनील जाखड़ का कोई मतलब ठीक है, वो पंजाब दे ना तो सीएम है ना, वो वजीर है, एक एमपी ने उन्होंने जो बयान दिता तुसी उन्होंने स्टेटमेंट को काउंटर कर सकते सीगे, पर सुनील जाखड़ के पिंड जाके स्पैशली हल्लाशेरी करनी उत्थे पंजाब कांग्रेस की प्रधानगी भी करते हाँ बिल्कुल यस यस, पर जे उन्होंने कोई स्टेटमेंट दिती सी कोई जाके बादल साहब के पिंड जाके तो नहीं देती उन्होंने, या उन्होंने कोई स्पैसीफिक एहो जे गढ़ दे विच जाके तो नहीं दिती या ललकारा मारिया जिथे भी अकाली दल का राज होवे, उन्होंने स्पैसिफिक स्टेटमेंट दिती है, तुसी उन्होंने स्टेटमेंट को काउंटर करने लिए अपनी स्टेटमेंट दे सकते हो, जाके ये नहीं कि उन्होंने पिंड जाके ये दिखाने की कोशिश करो कि साढ़े नाल बहुत बंदे ने इत्थे। मैं कंडक्ट क्यों कह रही कि सियासत विखाई जा रही है कि अकाली दल हजे तक आपकी मैं कहना आकड़ तो ही नहीं बहर आ रहा, इन्हों की माफ करना जवाब हाँ नहीं बिल्कुल, बट तुसी यू आर एल्डर टू मी तां मैं कह रहा कि इन्हों के जो भी तुसी इन्हों का कंडक्ट देखोगे पंजाब के रिलेटिड वो शो करता है कि भी इन्हों के कोई फर्क ही नहीं पै रहा रिपोर्ट का, ठीक है, या जे फर्क पै तो ये उस गल लुकाउन की कोशिश कर रहे, ये शो कर रहे हैं कि रिपोर्ट बिल्कुल ही इन्हों के खिलाफ, एक पास कह देंगे भी इन्हों के खिलाफ नहीं है, फिर दूजे पास कहते रिपोर्ट मिली भुगत न कॉन्ट्रडिक्टरी स्टेटमेंट देंगे, उपर द लोगों को जाके ललकारते हैं पार्टियां ललकारते हैं। मैं इन्हों की गल च वाधा करना चाहना, जी जसतेज ने गल कही बिल्कुल ठीक कही है, गल है तुम वीडियो चैनल टीवी चैनल से देखते हो ये जिहड़ियां रैलियां करने की कोशिश कर रहे हैं या करते रहे हैं हुण तक, इन्हों किसी ने नहीं रोकिया, अपनियां जिन्नियां इन्हां दी बसां ने ट्रांसपोर्ट दियां तुसीं देख लो, पिछले मैं परसों देख रहा सी अबोर रैली सी, पता नहीं कित्थे सी इन्हां दी रैली, वह न्यू दीप दीप ट्रांसपोर्ट सैकड़े ही सैकड़े बसा, एक गुंडे टोला गुंडा एलीमेंट्स नो उथे लेके आउंदे, माइंड योर लैंग्वेज, एक मिनट बिल्कुल गलत गल, विच नहीं बोलना जी, नहीं गल कर रहे, विच नहीं बोलना, व्हाट इज गुंडा यार, गुंडा तक लेके आउंदे तुसी, लेके आउंदे हो दुत, दिस इज रॉन्ग, गुंडा एलीमेंट्स तुसी लेके आउंदे हो, ये शब्द जवाब लाया उहदा जवाब ले लो, जवाब लेना दो, बहुत बड़े इल्जाम लाए नरेंद्र सिंह आकड़ी की जवाब दोगे लगते पे कहते गुंडे लेके आने कांग्रेस का जवाब, मैं बनी संधि जी तो यह उम्मीद नहीं रखता कि इन्हों की जबान तो एदे मिठे बोल भी निकल सकते हैं, पहली गल तो भरावा तुसी पार्टी प्लेटफॉर्म तो बोल रहे हो, किसी दूजे नीमा तुसी शब्दां दे उहदे नाल नहीं कर सकते, लोग जानते हैं कौन चंगे हैं कौन माड़े हैं, मैं तुहाडी पार्टी बिल्कुल लोग जानते नहीं, ये चंगे जे तुहानू 14 दिन ला के छड्डे उहदे लोकां ने, लोकां दी गल ना करो, मेरी गल पूरी हो ना, फिर गल पूरी नहीं, तुसी मेरी गल नूं कंट्राडिक्ट ना करो यार, तुसी इल्जाम लाए सुन लो जवाब, हां जिहड़ी तुहाडी भावना है उह भावना इसे गल ते खड़ी है कि तुसी हुण पंजाब दे शांत माहौल नूं लांबू लाउणा चाहुंदे हो, पिंडे इस गल तो थोड़ा करना चाहिए, जिहड़ी सिचुएशन इत्थे हो रही है जे गुंडे शब्द का जिक्र इत्थे हो रहा है ਇਹਦਾ ਮਤਲਬ ਉੱਥੇ ਵੀ ਇਹੋ ਜਿਹੀ ਚੀਜ਼ਾਂ ਹੋਣਗੀਆਂ ਜਿੱਥੇ ਆਹੀ ਕੁਝ ਸੁਨੀਲ ਜਾਖੜ ਜੀ ਨੇ ਕਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਦੋਂ ਫਰੀਦਕੋਟ ਇਸ ਤੋਂ ਪਹਿਲਾਂ ਜਾਂਦੇ ਆ ਉਦੋਂ ਵੀ ਉਹਨਾਂ ਦਾ ਵਿਰੋਧ ਉੱਥੇ ਕੀਤਾ ਜਾਂਦਾ, ਗਰਬਾਨਾ ਲੈ ਰਹੀਆਂ, ਦੇਖੋ ਬੜੀ ਸਿੱਧੀ ਗੱਲ ਆ ਵੀ ਸਾਡਾ ਦੇਸ਼ ਜਿਹੜਾ ਹੈਗਾ ਇਹਦੇ 'ਚ ਜਮਹੂਰੀਅਤ ਆ, ਇਹ ਡੈਮੋਕ੍ਰੈਟਿਕ ਕੰਟਰੀ ਆ, ਇਹਦੇ ਬੋਲਣ ਦਾ ਹਰੇਕ ਨੂੰ ਹੱਕ ਹੈ, ਰੈਲੀ ਕਰਨ ਦਾ ਅਧਿਕਾਰ ਵੀ ਹੈਗਾ, ਬਿਲਕੁਲ ਹੈਗਾ, ਪਰ ਇਸ ਵੇਲੇ ਥੋੜ੍ਹੀ ਜਿਹੀ ਜੇ ਆਪਾਂ सरकारी रिपोर्ट के उत्ते गौर करिए या एजेंसियों की रिपोर्ट के उत्ते गौर करिए, कोई शक नहीं कि इस वे बादल परिवार का पंजाब काफ़ी विरोध हो रहा है, विरोध सिर्फ अकाली दल के जोड़े इन कारकुन है सिर्फ वो नहीं कर रहे, बाकी काफ़ी हद तक जोड़ा है सिखा दे एक बहुत व्डे हिस्से इस वे रोस है, और उस रोस का कितना कितने इस तरह का खतरा जोड़ा है वो बनया हुआ है कि उस रैली दे विच इस तरह के हालात पैदा हो जाए, कोई शरारत हो जाए, संकट के मुहाने ते खड़ा पंजाब,
ਨਹੀਂ ਪੰਥਕ ਸੰਕਟ ਦੇ ਮੁਹਾਣੇ ਤੇ ਨਹੀਂ ਖੜਾ, ਵੈਸੇ ਸੰਕਟ 'ਚ ਖੜਾ ਆ। ਇਹ ਪੰਥ ਦਾ ਕੋਈ ਗੱਲ ਹੀ ਨਹੀਂ ਕਰਦਾ, ਵਿੱਤੀ ਸੰਕਟ ਦੀ ਕੋਈ ਗੱਲ ਹੀ ਨਹੀਂ ਕਰਦਾ। ਪੰਥ ਨੂੰ ਇਹ ਮੋਹਰਾ ਬਣਾ ਰਹੇ ਆ, ਦੋਨੋਂ ਧਿਰਾਂ ਮੋਹਰਾ ਬਣਾ ਰਹੀਆਂ। ਇਸ ਵੇਲੇ ਕਾਂਗਰਸ ਪੰਥ ਨੂੰ ਵਰਤ ਰਿਹਾ ਆ, ਕਿਉਂਕਿ ਅਮਰਿੰਦਰ ਸਿੰਘ ਨੂੰ ਵੀ ਪੰਥਕ ਕਾਂਗਰਸੀ ਆਗੂ ਕਿਹਾ ਜਾਂਦਾ ਆ। ਇਹ ਦੋਨੋਂ ਧਿਰਾਂ ਪੰਥ ਨੂੰ ਵਰਤ ਕੇ ਅਤੇ ਪੰਜਾਬ ਦੇ ਹਾਲਾਤ ਖਰਾਬ ਕਰ ਰਹੀਆਂ। ਪੰਜਾਬ ਦੀ ਜੋ ਇਸ ਵੇਲੇ ਅਸਲ ਹਾਲਤ ਹੈਗੀ ਹੈ ਉਹਨੂੰ ਇਗਨੋਰ ਕੀਤਾ ਜਾ ਰਿਹਾ। ਸ਼ਾਇਦ ਇਹਨਾਂ ਦੋਨਾਂ ਧਿਰਾਂ ਨੂੰ ਨਾ ਇਹ ਵਾਰਾ ਖਾ ਰਹੀਆਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਮੈਨੂੰ ਲੱਗਦਾ ਆ। ਦੂਸ਼ਣ ਬਾਜ਼ੀਆਂ ਹੋ ਰਹੀਆਂ। ਹੁਣ ਪੰਜਾਬ ਦੀ ਕਿਸਾਨੀ ਦਾ ਕੀ ਹਾਲ ਹੈ, ਉਹ ਗਾਇਬ ਹੈ, ਉਹਦਾ ਜ਼ਿਕਰ ਨਹੀਂ ਹੋ ਰਿਹਾ। ਪੰਜਾਬ ਦੇ ਵਿੱਤੀ ਸੰਕਟ ਦਾ ਕੀ ਹਾਲ ਹੈ, ਉਹਦਾ ਜ਼ਿਕਰ ਨਹੀਂ ਹੋ ਰਿਹਾ। ਬੈਠਕਾਂ ਤਾਂ ਹੋ ਰਹੀਆਂ, ਪਰ ਇਹਨਾਂ ਬੈਠਕਾਂ ਦੇ ਵਿਚਾਲੇ ਲੜਾਈ ਪੰਥ ਦੀ ਦਿਖਾਈ ਜਾ ਰਹੀ ਹੈ, ਤੁਹਾਡੀਆਂ ਭਾਵਨਾਵਾਂ ਅਤੇ ਸਿਆਸਤ ਕੀਤੀ ਜਾ ਰਹੀ ਹੈ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਪੰਥ ਤੇ ਹੋ ਰਹੀ ਮੌਜੂਦਾ ਸਿਆਸਤ ਨੇ ਪੰਜਾਬ ਅੱਗੇ ਕਿਹੜਾ ਸੰਕਟ ਖੜਾ ਕੀਤਾ? ਮਦਨਦੀਪ, ਤੁਸੀਂ ਪਹਿਲਾਂ ਆਪਣੀ ਗੱਲ ਪੂਰੀ ਕਰੋ। ਮੈਂ ਗੱਲ ਕਰ ਰਿਹਾ ਸੀ ਕਿ ਇਹ ਦੋਨਾਂ ਧਿਰਾਂ ਨੂੰ ਅਸਲ 'ਚ ਇਹ ਗੱਲ ਵਾਰਾ ਖਾਂਦੀ ਹੈ ਇਸ ਵੇਲੇ, ਕਿਉਂਕਿ ਅਕਾਲੀ ਦਲ ਵੀ ਜਵਾਬਦੇਹ ਆ ਜੋ ਪੰਜਾਬ ਦੇ ਮੌਜੂਦਾ ਹਾਲਾਤ ਆ, ਔਰ ਕਾਂਗਰਸ ਪਿਛਲੇ ਸਾਲ ਸਵਾ ਸਾਲ ਵਿੱਚ ਕੁਝ ਨਹੀਂ ਕਰ ਸਕੀ, ਉਹਦੇ ਤੋਂ ਵੀ ਲੋਕ ਜਵਾਬ ਮੰਗਦੇ ਆ। ਔਰ ਜਿਹੜੀ ਕੱਲ੍ਹ ਇੱਕ ਵੱਡੀ ਗੱਲ ਵਾਪਰੀ ਹੈ ਜਿਹਦਾ ਜ਼ਿਕਰ ਹੀ ਨਹੀਂ ਛਿੜਿਆ ਬਿਲਕੁਲ, ਨਾ ਸਿਆਸੀ ਹਲਕਿਆਂ 'ਚ ਉਹ ਗੱਲ ਛਿੜੀ ਹੈ, ਨਾ ਇਹਨਾਂ ਦੀ ਸਰਕਾਰ ਉਹ ਗੱਲ ਕਰ ਰਹੀ ਹੈ, ਅਤੇ ਨਾ ਕਿਤੇ ਹੋਰ, ਬਸ ਬਰਗਾੜੀ ਆ, ਫਲਾਣਾ ਆ, ਧਮਕਾਣਾ ਆ। ਕੱਲ੍ਹ ਇੱਕ ਖਰੀਦ ਨੀਤੀ ਜਾਰੀ ਕੀਤੀ ਸਰਕਾਰ ਨੇ, ਉਹਦੇ ਵਿੱਚ ਉਹਨਾਂ ਨੇ ਪ੍ਰਾਈਵੇਟ ਏਜੰਸੀਆਂ ਨੂੰ ਖਰੀਦਣ ਦੀ ਮਨਜ਼ੂਰੀ ਦੇ ਦਿੱਤੀ ਹੈ, ਬਕਾਇਦਾ ਤੌਰ 'ਤੇ ਫਸਲ ਦੀ ਖਰੀਦ ਮੰਡੀਆਂ 'ਚ ਕਾਨੂੰਨੀ ਦਖਲ ਦੀ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਔਰ ਇਹ ਸਾਡੇ ਲਈ ਐਡਾ ਵੱਡਾ ਮਤਲਬ ਖਤਰਨਾਕ ਕਦਮ ਹੈ, ਖਾਸ ਕਰਕੇ ਪੰਜਾਬ ਲਈ ਜਿਹੜਾ ਕਿ ਖੇਤੀ ਪ੍ਰਧਾਨ ਸੂਬਾ ਆ, ਕਿ ਉਹਦੇ ਵਿੱਚ ਮਨ ਮਰਜ਼ੀ ਦੇ ਭਾਅ ਨਾਲ ਜਿਹੜੇ ਹੈਗੇ ਆ ਉਹ ਜਿਣਸਾਂ ਖਰੀਦੀਆਂ ਜਾਣਗੀਆਂ ਪ੍ਰਾਈਵੇਟ ਜਿਹੜੇ ਵਪਾਰੀਆਂ ਵੱਲੋਂ। ਪਹਿਲਾਂ ਸਾਡੀ ਗੱਲ ਤੋਰ ਰਹੀ ਸੀ ਕਿ ਵਪਾਰੀਆਂ ਨੂੰ ਅਸੀਂ ਬਾਹਰ ਕਰਨਾ ਆ, ਇੱਧਰ ਕਾਂਗਰਸ ਨੇ ਵੀ ਜਿਹੜਾ ਹੈਗਾ ਉਹ ਆੜ੍ਹਤੀਆਂ ਨੂੰ ਕਾਨੂੰਨੀ ਜਿਹੜਾ ਹੈਗਾ ਉਹ ਮਤਲਬ ਕਿ ਧੰਦਾ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ ਪਿਛਲੇ ਦਿਨ 'ਚ ਇਹਨਾਂ ਦੀ ਕੈਬਨਿਟ ਨੇ। ਔਰ ਹੁਣ ਕੇਂਦਰ ਦੀ ਕੈਬਨਿਟ ਨੇ ਜਿਹੜਾ ਹੈਗਾ ਉਹ ਵਪਾਰੀਆਂ ਨੂੰ ਮੰਡੀਆਂ 'ਚੋਂ ਫਸਲ ਖਰੀਦਣ ਦੀ ਖੁੱਲ੍ਹ ਦੇ ਦਿੱਤੀ। ਉਹਦੇ 'ਤੇ ਕੋਈ ਬਿਆਨ ਨਹੀਂ ਆ ਰਿਹਾ, ਨਾ ਸਰਕਾਰ ਵੱਲੋਂ ਆ ਰਿਹਾ ਆ, ਨਾ ਕੋਈ ਕਿਸਾਨ ਜਥੇਬੰਦੀਆਂ ਵੱਲੋਂ ਆ ਰਿਹਾ। ਇਹੀ ਤਾਂ ਗੱਲ ਆ, ਪੰਜਾਬ ਨੂੰ ਇਹਨਾਂ ਨੇ ਖੁੱਡੇ ਲਾਤਾ, ਪੰਜਾਬ ਨੂੰ ਖੁੱਡੇ ਲਾਤਾ ਇਹਨਾਂ ਨੇ ਰਲ ਮਿਲ ਕੇ ਸਾਰਿਆਂ ਨੂੰ। ਮਾਨਪ੍ਰੀਤ ਬਣੀ ਸੰਧੂ, ਕੋਈ ਫੁਰਸਤ ਨਹੀਂ ਹੈਗੀ ਕਿ ਅਸਲ ਮੁੱਦਿਆਂ ਦੀ ਗੱਲ ਕੀਤੀ ਜਾਵੇ। ਹੁਣ ਨਵਜੋਤ ਸਿੰਘ ਸਿੱਧੂ ਉੱਥੇ 'ਚ ਗਏ ਆ ਸ਼੍ਰੀ ਅਕਾਲ ਤਖਤ ਸਾਹਿਬ, ਮੈਮੋਰੈਂਡਮ ਲੈ ਕੇ, ਚਿੱਠੀ ਲੈ ਕੇ, ਪੰਚੋਂ ਛੇਕਿਆ ਜਾਵੇ, ਹੋ ਜੂਗਾ? ਪੰਚੋਂ ਛੇਕੇ ਜਾਣਗੇ, ਬਾਦਲ ਛੇਕੇ ਜਾਣਗੇ। ਕੀ ਨਵਜੋਤ ਸਿੰਘ ਸਿੱਧੂ ਨੂੰ ਬੀਇੰਗ ਅ ਸਿੱਖ ਉਹਨੂੰ ਇਖਤਿਆਰ ਨਹੀਂ ਹੈਗਾ ਵੀ ਆਪਣੇ ਹਾਈਐਸਟ ਬੋਡੀ ਨੂੰ ਅਪੀਲ ਕਰੇ? ਨਹੀਂ, ਇਹ ਕੋਈ ਜ਼ਿਆਦਾ ਜ਼ਰੂਰੀ ਮੁੱਦਾ ਹੈ? ਇਹ ਮੁੱਦਾ ਕੋਈ ਹੈ ਨਹੀਂ ਕਿ ਉੱਥੇ ਜਾ ਕੇ ਸਰਕਾਰ ਨੂੰ ਚਿੱਠੀ ਦੇਣ ਕਿ ਆ ਜਿਹੜੇ ਤੁਸੀਂ ਆਹ ਫੈਸਲਾ ਕੀਤਾ ਆ ਪ੍ਰਾਈਵੇਟ ਜਿਹੜੇ ਵਪਾਰੀਆਂ ਨੂੰ ਤੁਸੀਂ ਮੰਡੀਆਂ 'ਚ ਵਾੜਤਾ ਆ ਵੀ ਇਹਨਾਂ ਨੂੰ ਵਾਪਸ ਕਰੋ, ਇਹ ਮੁੱਦਾ ਹੈ ਨਹੀਂ ਗਾ? ਸੰਦੀਪ ਜੀ, ਮੈਂ ਹਾਂ ਇਹਦਾ ਮੈਂ ਜਵਾਬ ਦੇ ਦਿੰਦਾ। ਇਸ ਬਾਰੇ ਗਵਰਨਮੈਂਟ ਨੇ ਆਲਰੇਡੀ ਚਿੱਠੀ ਲਿਖ ਦਿੱਤੀ ਹੈ ਭਾਈ ਸਾਹਿਬ, ਤੁਸੀਂ ਤਾਂ ਆਪ ਮਨਜ਼ੂਰੀ ਦਿੱਤੀ ਹੈ ਆੜ੍ਹਤੀਆਂ ਨੂੰ, ਉਹਦੇ ਬਾਰੇ ਆਲਰੇਡੀ ਚਿੱਠੀ ਲਿਖ ਦਿੱਤੀ ਗਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਠੀਕ ਹੈ, ਵੀ ਵਿਲ ਟੇਕ ਅਪ ਦੈਟ ਮੈਟਰ ਆਲਸੋ। ਨਾਓ ਦਿਸ ਜਿਹੜਾ ਇਹ ਬੇਅਦਬੀਆਂ ਦਾ ਕਾਂਡ ਦਾ ਸਾਰਾ ਵੇਰਵਾ ਹੈਗਾ, ਇਹ ਕਾਂਗਰਸ ਦਾ ਮੈਨੀਫੈਸਟੋ ਹੈਗਾ। ਇਟ ਇਜ਼ ਅ ਡਿਊਟੀ ਆਫ ਦੀ ਕਾਂਗਰਸ ਗਵਰਨਮੈਂਟ ਟੂ ਐਕਸਪੋਜ਼ ਕਿ ਕਿਸਨੇ ਕੀਤਾ ਇਹ ਕਾਂਡ। ਮਨਪ੍ਰੀਤ ਸਿੰਘ ਬਣੀ ਸੰਧੂ, ਇੱਕ ਇਮਾਨਦਾਰ ਜਵਾਬ ਦਿਓ, ਜੋ ਹੁਣ ਤੀਕਰ ਕਮਿਸ਼ਨ ਬਣਿਆ, ਜੋ ਹੁਣ ਤੀਕਰ ਜਾਂਚ ਹੋਈ, ਤੁਸੀਂ ਉਹ 'ਚੋਂ ਕੱਢਿਆ? ਦੇਖੋ, ਕਮਿਸ਼ਨ ਨੇ ਜਿੰਨਾ ਉਹਦਾ ਪਰਵਿਊ ਸੀਗਾ ਉਹਨੇ ਆਪਣੀ ਰਿਪੋਰਟ ਬਣਾ ਕੇ ਦੇ ਦਿੱਤੀ ਹੈ। ਅੱਗੇ ਇਹਦੀ ਕ੍ਰਿਮੀਨਲ ਇਨਵੈਸਟੀਗੇਸ਼ਨ ਹੋਊਗੀ, SIT ਬਣ ਗਈ ਹੈ, ਉਹ ਇਨਵੈਸਟੀਗੇਸ਼ਨ ਸ਼ੁਰੂ ਹੋਊਗੀ। ਜਸੇ ਸਿੰਘ, ਤੁਸੀਂ ਨਾਲ ਵਕੀਲ ਵੀ ਹੋ, ਇਸ ਸਿਆਸਤ ਦਾ ਜਨਮ ਹੋਇਆ, ਜਿਹੜੀ ਸਿਆਸਤ ਦਾ ਜਨਮ ਹੋਇਆ, ਜਿਹੜੀ ਇੱਕ ਦੂਜੇ ਦੇ ਕੋਲ ਟਕਰਾਅ ਵਾਲੀ ਸਥਿਤੀ ਪੈਦਾ ਕਰ ਦਿੱਤੀ ਹੈ, ਇਸ ਤੋਂ ਇਲਾਵਾ ਕੀ ਨਿਕਲਿਆ? ਦੇਖੋ, ਜਦੋਂ ਸ਼ੁਰੂ 'ਚ ਇਹਨਾਂ ਨੇ ਜਦੋਂ ਕਮਿਸ਼ਨ ਦੀ ਰਿਪੋਰਟ ਆਈ ਸੀਗੀ ਉਦੋਂ ਮੈਨੂੰ ਠੀਕ ਹੈ, ਮੈਨੂੰ ਉਸ ਵੇਲੇ ਸਿੰਸੇਰਿਟੀ ਲੱਗ ਰਹੀ ਸੀ ਵੀ ਹਾਂ ਕਾਂਗਰਸ ਨੇ ਕੰਮ ਠੀਕ ਕੀਤਾ। ਪਰ ਜਦੋਂ ਇਹਨਾਂ ਨੇ CBI ਨੂੰ ਪਹਿਲਾਂ ਦੇ ਤੀ, ਉਸ ਦਿਨ ਤੋਂ ਮੈਨੂੰ ਥੋੜ੍ਹਾ ਡਾਊਟ ਹੋਣਾ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਵਾਈਟ ਪੇਪਰ ਕੱਢਿਆ ਇਹਨਾਂ ਨੇ, ਇਹਨਾਂ ਨੇ 31,000 ਕਰੋੜ ਦਾ ਸਕੈਮ ਹੈ, ਉਹਦੇ 'ਚ ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅਕਾਲੀ ਦਲ ਦੇ ਖਿਲਾਫ਼। STF ਦੀ ਰਿਪੋਰਟ ਆ ਗਈ, ਉਹਦੇ 'ਚ ਵੀ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਦਾ ਨਾਮ ਆਇਆ, ਪਰ ਇਹਨਾਂ ਨੇ ਐਕਸ਼ਨ ਨਹੀਂ ਲਿਆ ਉਹਨਾਂ ਦੇ ਖਿਲਾਫ਼। ਫਿਰ ਜਦੋਂ ਉਹਨੂੰ ਬਰਗਾੜੀ ਦੀ ਰਿਪੋਰਟ ਆ ਗਈ ਤਾਂ CBI ਨੂੰ ਦੇ ਤੀ,
ਤੇ ਫਿਰ ਉੱਥੇ ਵੀ ਮੈਨੂੰ ਡਾਊਟ ਹੋਇਆ ਕਿ ਵੀ ਕਿਉਂ ਬਾਰ ਬਾਰ ਐਵੇਂ ਕੈਪਟਨ ਸਾਹਿਬ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਫਿਰ ਜਦੋਂ ਵਿਧਾਨ ਸਭਾ ਦੇ ਵਿੱਚ 8 ਘੰਟੇ ਦੀ ਬਹਿਸ ਚੱਲੀ ਉਹਦੇ 'ਚ ਬਹੁਤ ਅੰਕੜੇ ਰੱਖੇ ਗਏ, ਬਹੁਤ ਗੱਲਾਂ ਕੀਤੀਆਂ ਦੋਵੇਂ ਧਿਰਾਂ ਨੇ, ਦੋਵੇਂ ਪਾਰਟੀਆਂ ਨੇ ਇਨਫੈਕਟ ਕਿਹਾ ਕੈਪਟਨ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਪੈਂਡਿੰਗ ਐਫ ਆਈ ਆਰ ਦੇ ਵਿੱਚ ਤੁਸੀਂ ਸਾਬਕਾ ਸੀਐਮ ਡਿਪਟੀ ਸੀਐਮ ਰਾਮ ਰਹੀਮ ਅਤੇ ਡੀ ਜੀ ਪੀ ਦਾ ਨਾਮ ਵਿੱਚ ਪਾਓ, ਪਰ ਅਲਟੀਮੇਟਲੀ ਕੈਪਟਨ ਸਾਹਿਬ ਨੇ ਸਿਰਫ ਸੀ ਬੀ ਆਈ ਤੋਂ ਵਾਪਸ ਲੈ ਲਈ। ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡੀ ਸਿਆਸਤ ਜਿਹੜੀ ਕਾਂਗਰਸ ਨੇ ਕੀਤੀ ਉਹ ਨਵਜੋਤ ਸਿੱਧੂ ਨੇ ਜਦੋਂ ਉਹ ਵੀਡੀਓ ਚਲਾਈ ਓਫਿਸ਼ਲੀ, ਉਹ ਬਹੁਤ ਮਤਲਬ ਮੈਂ ਮਤਲਬ ਉਸ ਫੇਵਰ 'ਚ ਨਹੀਂ ਸੀਗਾ। ਸਾਰਿਆਂ ਨੂੰ ਪਤਾ ਹੈ ਕਿ ਵੀ ਹਾਂ ਸਾਬਕਾ ਸਰਕਾਰ ਨੇ, ਅਕਾਲੀ ਦਲ ਦੀ ਸਰਕਾਰ ਨੇ ਸੱਟਾਂ ਮਾਰੀਆਂ, ਠੀਕ ਹੈ, ਪੰਜਾਬ ਨੂੰ ਬਹੁਤ ਨੁਕਸਾਨ ਪਹੁੰਚਾਇਆ, ਐਂਡ ਬਰਗਾੜੀ ਕਾਂਡ ਦੇ ਵਿੱਚ ਸਿੱਧਾ ਸਿੱਧਾ ਉਹਨਾਂ ਦਾ ਵਿੱਚ ਲਿੰਕ ਆਇਆ, ਠੀਕ ਹੈ, ਐਂਡ ਕਮਿਸ਼ਨ ਦੀ ਰਿਪੋਰਟ ਆ ਗਈ। ਉਹਦੇ ਬਾਵਜੂਦ ਸਿਰਫ ਵੀਡੀਓ ਚਲਾ ਕੇ ਲੋਕਾਂ ਨੂੰ ਭੜਕਾਉਣ ਦੀ ਰਾਜਨੀਤੀ ਕੀਤੀ ਗਈ, ਠੀਕ ਹੈ, ਕਾਂਗਰਸ ਦੇ ਥਰੂ, ਬਜਾਏ ਉਹਦੇ ਚਾਹੀਦਾ ਕੀ ਸੀਗਾ, ਐਕਸ਼ਨ ਲਓ, ਐਕਸ਼ਨ ਲਿਆ ਨਹੀਂ। ਮੇਰਾ ਸਵਾਲ ਬੜਾ ਸਿੰਪਲ ਹੈ, ਨਿਕਲਿਆ ਕੀ? ਬਿਲਕੁਲ, ਮੈਂ ਉਹੀ ਕਹਿ ਰਿਹਾ ਨਾ, ਹੁਣ ਅੱਜ ਦੀ ਡੇਟ ਦੇ ਵਿੱਚ ਨਵਜੋਤ ਸਿੱਧੂ ਫਿਰ ਉੱਥੇ ਪਹੁੰਚ ਗਏ ਦਰਬਾਰ ਸਾਹਿਬ, ਤੁਸੀਂ ਇਹ ਦੇਖੋ ਹੁਣ ਹਰਸਿਮਰਤ ਬਾਦਲ ਨੇ ਕੀ ਕੀਤਾ। ਹਰਸਿਮਰਤ ਬਾਦਲ ਨੇ ਇੱਕ ਚਿੱਠੀ ਲਿਖਤੀ ਸੁਸ਼ਮਾ ਸਵਰਾਜ ਨੂੰ, ਐਂਡ ਉਹਦੇ ਵਿੱਚ ਲਿਖਿਆ ਕਿ ਜਰਾ ਪਤਾ ਕਰੋ ਇੱਥੇ ਪੰਜਾਬ ਦੇ ਵਿੱਚ, ਮਤਲਬ ਜੋ ਉਹਦੇ ਮਤਲਬ ਨਿਕਲ ਕੇ ਆਏ ਉਸ ਚਿੱਠੀ ਦੇ, ਉਹ ਇਹ ਨਿਕਲ ਸਾਹਮਣੇ ਆ ਰਹੇ ਆ ਕਿ ਵੀ ਸੁਸ਼ਮਾ ਸਵਰਾਜ ਜੀ ਦੱਸੋ ਜਰਾ ਕਰਤਾਰਪੁਰ ਲਾਂਘੇ ਦੇ ਉੱਪਰ ਕੋਈ ਵਾਕਿਆ 'ਚ ਪਾਕਿਸਤਾਨ ਵੱਲੋਂ ਕੋਈ ਇੰਡੀਆ ਪੱਖੀ ਮੀਡੀਆ ਰਿਪੋਰਟ ਦਾ ਹਵਾਲਾ ਦਿੱਤਾ, ਨਹੀਂ ਨਹੀਂ, ਹਾਂ ਕਿ ਵੀ ਵਾਕਿਆ 'ਚ ਕੋਈ ਇਹੋ ਜਿਹੇ ਕਦਮ ਚੱਕੇ ਜਾ ਰਹੀ ਆ, ਐਵੇਂ ਹਵਾ ਕੀਤੀ ਜਾ ਰਹੀ, ਮਤਲਬ ਉਹਨਾਂ ਨੂੰ ਖੁਸ਼ੀ ਨਹੀਂ ਹੋ ਰਹੀ ਕਿ ਕਰਤਾਰਪੁਰ ਲਾਂਘਾ ਖੁੱਲ ਰਿਹਾ, ਠੀਕ ਹੈ, ਜਾਂ ਉਹਦੇ ਵੱਲ ਕੋਈ ਯਤਨ ਹੋ ਰਿਹਾ, ਬਜਾਏ ਉਹ ਯਤਨ ਕਰਨ ਦੇ ਆਪ ਉਹਨੂੰ ਇਜ਼ਾਫਾ ਕਰਨ ਦੇ, ਉਹ ਮਤਲਬ ਇੱਕ ਸ਼ਖਸ ਦੇ ਘੇਰੇ ਦੇ ਵਿੱਚ ਰਾਜਨੀਤੀ ਕਰ ਰਹੇ ਆ ਸਾਰੇ, ਤੁਸੀਂ ਇਹ ਗੱਲ ਕਹਿ ਰਹੇ ਹੋ, ਹਾਂ ਬਿਲਕੁਲ। ਤੁਸੀਂ ਆਕੜੀ ਆਮ ਆਦਮੀ ਪਾਰਟੀ ਨੇ ਵੀ ਉੱਥੇ ਇੱਕ ਰੈਲੀ ਵਗੈਰਾ ਰੱਖੀ ਸੀਗੀ, ਇਹਨਾਂ ਨੇ ਉਹ ਰੈਲੀ ਰੱਦ ਕਰ ਦਿੱਤੀ, ਕਹਿੰਦੇ ਵੀ ਉੱਥੇ ਹਾਲਾਤ ਠੀਕ ਨਹੀਂ ਹੈਗੇ ਗੇ ਤੇ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਹੋ ਸਕਦਾ। ਨਹੀਂ, ਸਾਡੀ ਰੈਲੀ ਨਾਲ ਕਿਸੇ ਦੀ ਭਾਵਨਾ ਨੂੰ ਕੀ ਆਹਤ ਹੈ? ਸੁਣ ਤਾਂ ਲਓ ਪੂਰੀ ਗੱਲ, ਕਿੰਨੀ ਸੁਣਨਾ ਚਾਹੁੰਦੇ? ਨਹੀਂ ਸੁਣਾਓ, ਤੁਸੀਂ ਭਾਈਚਾਰੋ ਸਾਂਝ ਦੀ ਗੱਲ ਕਰਦੇ ਹੋ, ਉਹਨਾਂ ਦੀ ਰੈਲੀ ਇਸ ਕਰਕੇ ਵੀ ਰੱਦ ਹੋ ਸਕਦੀ ਹੈ ਕਿਉਂਕਿ ਉਹਨਾਂ ਕੋਲ ਬੰਦੇ ਨਹੀਂ ਇਕੱਠੇ ਹੋਣਗੇ। ਸਵਾਲ ਇਹ ਹੈਗਾ ਜੇ ਤੁਸੀਂ ਭਾਈਚਾਰੋ ਸਾਂਝ ਦੀ ਗੱਲ ਕਰਦੇ ਹੋ ਤੇ ਫਿਰ ਤੁਹਾਨੂੰ ਰੈਲੀ ਉੱਥੇ ਰੱਖਣੀ ਨਹੀਂ ਚਾਹੀਦੀ ਸੀਗੀ, ਕਿਉਂਕਿ ਹੁਣ ਸਵਾਲ ਇਹ ਖੜਾ ਹੋ ਗਿਆ ਕਿ ਪੰਥ ਹਤੈਸ਼ੀ ਕੌਣ ਹੈ ਤੇ ਪੰਥ ਵਿਰੋਧੀ ਕੌਣ ਹੈ, ਦਾ ਫੈਸਲਾ ਕੌਣ ਕਰੂਗਾ? ਦੇਖੋ, ਪੰਥ ਹਤੈਸ਼ੀ ਤਾਂ ਉਹੀ ਹੈ ਜਿਹਨਾਂ ਕੁਰਬਾਨੀਆਂ ਜੋ ਜਨਮੀ ਹੋਈ ਪਾਰਟੀ ਹੈ, ਜਿਹਨਾਂ ਨੇ ਸਿੱਖ ਮਾਰਿਆ, ਸਿੱਖ ਕੌਮ ਦਾ ਨੇਸ ਤੇ ਨਬੂਦ ਕੀਤਾ, ਸਿੱਖ ਸਿਧਾਂਤਾਂ ਦਾ ਕਤਲ ਕੀਤਾ, ਉਹਨਾਂ ਨੂੰ ਪੰਥ ਕਹੋਗੇ? ਉਹਨਾਂ ਨੂੰ ਪੰਥ ਕਹੋਗੇ ਤੁਸੀਂ? ਸਬੂਤ ਦੇ ਰਹੇ ਸੀ ਫਿਰ? ਨਹੀਂ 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 ਨਹੀਂ, ਮੈਂ ਰੈਲੀਆਂ ਦੇ ਮਾਮਲੇ 'ਚ ਨਹੀਂ ਕਹਿ ਰਿਹਾ, ਮੈਂ ਰੈਲੀਆਂ ਸਿਰਫ ਸਦਭਾਵਨਾ ਰੈਲੀ ਤੇ ਪੋਲ ਖੋਲ ਰੈਲੀਆਂ ਦਾ ਨਾਂ ਦਿੱਤਾ ਗਿਆ ਇਹਨਾਂ ਨੂੰ, ਤੇ ਦੱਸੋ ਸਦਭਾਵਨਾ ਰੈਲੀ ਕਰਨ ਦਾ ਮਾੜਾ ਕੀ ਹੈ ਜੀ? ਕਿਸੇ ਦੇ ਅੱਗੇ ਸਦਭਾਵਨਾ ਤੁਸੀਂ ਲਿਆਉਣਾ ਚਾਹੁੰਦੇ ਹੋ? ਜਿਹੜੀ ਸਦਭਾਵਨਾ ਆ ਜੋ ਅੱਗ ਲੱਗ ਰਹੀ ਹੈ ਪੰਜਾਬ 'ਚ, ਕੌਣ ਲਾ ਰਿਹਾ ਅੱਗਾਂ? ਕੌਣ ਕਹਿ ਰਿਹਾ ਵੀ ਪਿੰਡਾਂ 'ਚ ਨਾ ਵੰਡ ਦਿਓ ਅਕਾਲੀਆਂ ਨੂੰ? ਕੌਣ ਕਹਿ ਰਿਹਾ ਵੀ ਕਾਲੀਆਂ ਝੰਡੀਆਂ ਨਾਲ ਸਵਾਗਤ ਕਰੋ ਪਿੰਡਾਂ ਦੇ ਲੋਕ? ਪਾਰਟੀ ਕਹਿ ਰਹੀ ਹੈ ਬਣੀ ਸੰਧੂ, ਅਸੀਂ ਕਿਉਂ ਕਹਿ ਰਹੇ? ਸੁਨੀਲ ਜਾਖੜ ਨੇ ਸਿਹਰਿਆਂ ਬਿਆਨ ਦਿੱਤਾ ਹੈ, ਤੁਹਾਡੇ ਮੰਤਰੀ ਕਹਿ ਰਹੇ ਹੈ, ਤੁਹਾਡੇ ਮੰਤਰੀਆਂ ਦੇ ਵੀਡੀਓ ਰਿਕਾਰਡਿੰਗ 'ਚ ਤੇ ਤੁਸੀਂ ਮੁਕਰਦੇ ਹੋ। ਮਦਨਦੀਪ, ਸਵਾਲ ਇਹ ਹੈ, ਬਹੁਤ ਇੰਪੋਰਟੈਂਟ ਸਵਾਲ ਹੈਗਾ, ਜਦੋਂ ਸਿਆਸੀ ਲੀਡਰ ਹੈ ਇੱਕ ਦੂਜੇ ਨੂੰ ਭੜਕਾ ਰਹੇ ਆ ਤੇ ਫਿਰ ਇਹੋ ਜਿਹਾ ਤਾਂ ਲੰਬ ਹੋਵੇਗਾ ਨਾ? ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਅਕਾਲੀ ਦਲ ਨੂੰ ਇਹ ਰੈਲੀ ਕਰਨ ਦੀ ਥਾਂ 'ਤੇ ਠੋਕ ਵਜਾ ਕੇ ਕਹਿਣਾ ਚਾਹੀਦਾ ਸੀ ਕਿ ਤੁਸੀਂ ਜਿਹੜੀ ਰਿਪੋਰਟ ਤਿਆਰ ਕੀਤੀ ਉਹਨੂੰ ਪ੍ਰੂਵ ਕਰਕੇ ਦਿਖਾਓ, ਠੀਕ ਹੈ ਨਾ, ਇੰਨਾ ਵਿਰੋਧ ਕਰਨ ਦੀ ਥਾਂ 'ਤੇ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਆ ਕਿ ਕਾਂਗਰਸ ਇਸ ਰਿਪੋਰਟ ਨੂੰ ਪ੍ਰੂਵ ਨਹੀਂ ਕਰ ਸਕਦੀ ਕਿ ਬਾਦਲ ਇਹਦੇ ਵਿੱਚ ਗੁਨਾਹਗਾਰ ਹੈ। ਇਹਦੇ ਵਿੱਚ ਬਾਦਲ ਆਪਣੀ ਰਾਜਨੀਤੀ ਦਾ ਜਿਹੜਾ ਇਹਨਾਂ ਕੋਲ ਉਹ ਜਗ੍ਹਾ ਜਿਹੜੀ ਗੁੰਮ ਗਈ ਸੀ ਉਹਨੂੰ ਉਹ ਲੱਭਣ ਦੇ ਯਤਨ ਕਰ ਰਹੇ ਆ, ਆਪਣੀ ਰਾਜਨੀਤਿਕ ਸਥਿਤੀ ਜਿਹੜੀ ਹੈ ਉਹ ਦੁਬਾਰਾ ਤੋਂ ਜਿਹੜੀ ਹੈਗੀ ਮੁੜ ਸੁਰਜੀਵ ਕਰਨ ਦੀ ਕੋਸ਼ਿਸ਼ ਕਰ ਰਹੇ ਇਸ ਮੁੱਦੇ ਤੋਂ। ਬਾਕੀ ਇਹਦੇ ਵਿੱਚ ਹੋਰ ਕੁਛ ਨਹੀਂ ਲੱਭਣਾ, ਤੁਸੀਂ ਵੇਖ ਲੈਣਾ, ਸਵਾਲ ਹੀ ਨਹੀਂ ਪੈਦਾ ਹੁੰਦਾ ਜੀ ਕਿਸੇ ਨੂੰ ਸਜ਼ਾ ਮਿਲੇ। ਜਦੋਂ ਉੱਥੇ ਡਿਬੇਟ ਹੋਣੀ ਸੀਗੀ ਜੱਸੀ ਰਣਜੀਤ ਸਿੰਘ ਕਮਿਸ਼ਨ 'ਤੇ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉੱਥੇ ਨਹੀਂ ਜਾ ਸਕੇ, ਤੁਸੀਂ ਕਿਹਾ ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਹੈਗੀ, ਬਿਮਾਰ ਨੇ ਉਹ। ਰੈਲੀ ਹੋਈ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖੁਦ ਮੋਰਚਾ ਸਾਂਭਦੇ ਆ। ਹੁਣ ਉਹਨਾਂ ਨੇ ਫਰੀਦਕੋਟ ਵੀ ਜਾਣਾ ਸੀ, ਫਰੀਦਕੋਟ ਦਾ ਵੀ ਪ੍ਰੋਗਰਾਮ, ਬਿਲਕੁਲ ਜਾਣਾ ਸੀ। ਪ੍ਰੈਸ ਕਾਨਫਰੰਸ ਉਹਨਾਂ ਨੇ ਹੀ ਕੀਤੀ ਬਠਿੰਡਾ ਦੇ ਵਿੱਚ। ਸਵਾਲ ਇਹ ਹੈਗਾ ਕਿ ਹੁਣ ਤੁਸੀਂ
ਜਿਹੜੀ ਜ਼ਮੀਨ ਤੁਹਾਡੀ ਗਵਾਚ ਗਈ ਆ ਉਸ ਨੂੰ ਲੱਭਣ ਵਿੱਚ ਲੱਗੇ ਹੋ, ਸਿਰਫ ਆਪਣੀ ਸਕਿਨ ਸੇਵ ਕਰਦੇ ਹੋਏ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ, ਅਦਰਵਾਈਜ਼ ਪੰਜਾਬ ਦੇ ਲੋਕਾਂ ਦਾ ਇਸ ਵਿੱਚ ਕੋਈ ਭਲਾ ਨਹੀਂ ਹੋਣਾ। ਮੇਰੀ ਬੇਨਤੀ ਇਹ ਹੈ ਜੀ, ਅਸੀਂ ਦੋਵੇਂ ਹੱਥ ਜੋੜ ਕੇ ਕਹਿੰਦੇ ਹਾਂ ਕਿ ਪੰਜਾਬ ਨੂੰ ਅੱਗ ਨਾ ਲੱਗੇ। ਪੰਜਾਬ ਨੇ ਬੜਾ ਸੰਤਾਪ ਹੋ ਗਿਆ ਹੈ। ਜਿੱਥੋਂ ਤੱਕ ਤਲਕ ਮਾਣਯੋਗ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਤੁਸੀਂ ਰੈਲੀਆਂ 'ਚ ਜਾਣ ਦੀ ਗੱਲ ਕਰਦੇ ਹੋ, ਜਦੋਂ ਸਿੱਧਾ ਉਹਨਾਂ ਦੇ ਗਿਰੇਬਾਨ ਨੂੰ ਹੱਥ ਪਾ ਰਹੀ ਹੈ ਕਾਂਗਰਸ ਪਾਰਟੀ ਆਪਣੇ ਕਮਿਸ਼ਨਾਂ ਦੇ ਰਾਹੀਂ, ਅਤੇ ਉਹ ਕਿਉਂ ਉਹਨਾਂ ਲੋਕਾਂ ਦੀ ਕਚਹਿਰੀ ਜਾ ਕੇ ਆਪਣੀ ਗੱਲ ਕਰਨ? ਕਿਉਂ ਉਹਨਾਂ ਕਚਹਿਰੀ ਨੂੰ ਹੱਥ ਪਾ ਰਿਹਾ ਕਮਿਸ਼ਨਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ? ਹੱਥ ਪਾਊਗਾ ਪੰਜਾਬ ਨੂੰ ਉਹਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲੇ। ਤੁਸੀਂ ਡਿਮਾਂਡ ਕਰੋ ਨਾ ਰਾਮ ਰਹੀਮ ਦਾ ਨਾਮ ਪ੍ਰੋਡਕਸ਼ਨ ਵਾਰੰਟ ਸ਼ਾਮਲ ਕਰੋ। ਅਸੀਂ ਰਾਮ ਰਹੀਮ ਦੇ ਜਿਹੜਾ ਪਿਓ ਹੋਵੇ ਲੋਕਾਂ ਨੂੰ ਇਹ ਗੱਲ ਦੱਸੋ, ਉਹਦੇ ਬਿਆਨ ਤੇ ਖੜੇ ਹੋ। ਇੱਕ ਮਿੰਟ, ਰਾਮ ਰਹੀਮ ਹੋਵੇ ਜਾਂ ਉਹਦਾ ਪਿਓ ਹੋਵੇ, ਜਿਹੜਾ ਵੀ ਇਹਦੀ ਸਹੂਲਤ ਹੈ, ਤੁਹਾਡਾ ਦੁਹਰਾ ਰਹੇ ਹੋ ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ ਗੱਲ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ 'ਚ ਜਿਸ ਇਨਸਾਨ ਦਾ ਵੀ ਹੱਥ ਹੈ ਉਹਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲੇ। ਕਿਹਨੇ ਕੀਤਾ ਆ? ਰਾਮ ਰਹੀਮ ਨੂੰ ਤਾਂ ਸਜ਼ਾ ਦਿੱਤੀ ਲੋਕਾਂ ਨੇ, ਵੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਰਾਮ ਰਹੀਮ ਨੂੰ ਮਾਫ਼ ਕਿਹਨੇ ਕੀਤਾ? ਨਹੀਂ, ਰਾਮ ਰਹੀਮ ਨੂੰ ਮਾਫ਼ ਕਿਹਨੇ ਕੀਤਾ? ਨਹੀਂ, ਕੋਈ ਮਾਫ਼ੀ ਨਹੀਂ ਹੋਈ। ਕਿਉਂ ਨਹੀਂ ਹੋਈ ਮਾਫ਼ੀ? ਹੋਈ ਤੁਸੀਂ ਹਿਤੈਸ਼ੀ ਸੀਗੇ ਬਾਦਲ ਸਾਹਿਬ ਜਾਂ ਇਹਨਾਂ ਦੇ ਕਾਕਾ ਜੀ ਜਿਹੜੇ ਸੁਖਬੀਰ ਜੀ ਨੇ, ਇਹ ਜਿਹੜੇ ਬਰਗਾੜੀ ਦੇ ਵਿੱਚ ਨਿਹੱਥੇ ਬੱਚੇ ਮਰੇ ਨੇ, ਸਾਡੇ ਨੌਜਵਾਨ ਵੀਰ ਭਰਾ ਮਰੇ ਨੇ, ਇਹਨਾਂ ਚੋਂ ਕੋਈ ਸਦਭਾਵਨਾ ਦਿਖਾਉਣ ਉਹਨਾਂ ਦੇ ਘਰ ਗਿਆ ਅੱਜ ਤੱਕ? ਫਰੀਦਕੋਟ ਉਹਨਾਂ ਦੇ ਘਰ ਕਿਉਂ ਨਹੀਂ ਗਏ ਅੱਜ ਤੱਕ ਇਹ ਲੋਕ? ਜੇ ਸਦਭਾਵਨਾ ਦਾ ਇਹਨਾਂ ਨੂੰ ਪੰਜਾਬ ਦੀ ਔਰ ਪੰਜਾਬ ਦੇ ਲੋਕਾਂ ਬਾਰੇ ਇਹਨਾਂ ਨੂੰ ਇੰਨੀ ਚਿੰਤਾ ਸੀਗੀ, ਇਹ ਅੱਜ ਤੱਕ ਘਰ ਕਿਉਂ ਨਹੀਂ ਗਏ? ਘਰ ਵੜ ਕੇ ਦਿਖਾਉਣ? ਔਰ ਦੂਸਰੀ ਗੱਲ, ਕਿੱਥੇ ਉਹ ਕੀ ਝੂਠ ਬੋਲੀ ਜਾਂਦੇ ਹੋ ਜੀ? ਉਹ ਛੱਡਿਆ ਕਰੋ ਜੀ, ਉਹ ਕਿੱਥੇ ਤੁਸੀਂ ਗਏ ਇਹਨਾਂ ਨੂੰ? ਮੈਂ ਦੱਸ ਦਿੰਦਾ ਇੱਕ ਮਿੰਟ, ਦੂਸਰੀ ਗੱਲ ਮੈਂ ਕੰਪਲੀਟ ਕਰ ਰਹਾਂ, ਇੱਕ ਮਿੰਟ, ਤੁਹਾਡੀ ਗੱਲ ਵੀ ਦੱਸ ਦਿੰਦਾ ਇੱਕ ਮਿੰਟ ਉਹ ਜਿਹਨਾਂ ਦਾ ਨੁਕਸਾਨ ਹੋਇਆ ਹੈ, ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੇ ਘਰਦਿਆਂ ਦੀ ਸਟੇਟਮੈਂਟ ਆਈ ਸੀਗੀ ਕਿ ਇਹ ਆਏ ਸੀਗੇ ਡੇਢ ਮਹੀਨੇ ਬਾਅਦ, 1000 ਪੁਲਿਸ ਮੈਨ ਨਾਲ ਲੈ ਕੇ ਆਏ ਸੀਗੇ ਆਪਦੀ ਸਿਕਿਉਰਿਟੀ ਵਾਸਤੇ। ਸੋ ਉਹਨੂੰ ਮੈਂ ਇਹ ਨਹੀਂ ਕਹਿੰਦਾ, ਇਹ ਨਹੀਂ ਮੰਨਦਾ ਕਿ ਇਹਨਾਂ ਨੇ ਜਾ ਕੇ ਕੋਈ ਵਿਜ਼ਿਟ ਦਿੱਤੀ। ਦੂਸਰੀ ਗੱਲ, ਉਹ 1000 ਬੰਦੇ ਦਾ ਬਾਡੀਗਾਰਡ ਬ੍ਰੇਕ ਲੈਣੀ ਬ੍ਰੇਕ ਦੂਸਰੀ ਗੱਲ ਜਿਹੜੀ ਇਹ ਗੱਲ ਕਹਿੰਦੇ ਨੇ ਨਾ ਵੀ ਸੀਐਮ ਸਾਹਿਬ ਡਿਬੇਟ ਤੇ ਪਹੁੰਚ ਨਹੀਂ ਸਕੇ, ਆ ਮੇਰੇ ਕੋਲ 27 ਅਗਸਤ ਦੀਆਂ ਫੋਟੋਆਂ ਨੇ ਸੀਐਮ ਸਾਹਿਬ ਦੀਆਂ, ਡੇਰਾਬਸੀ ਦੇ ਐਮਐਲਏ ਨੇ ਐਨਕੇ ਸ਼ਰਮਾ ਨੇ, ਆਹ ਉਹਦੀ ਡਰੈਸ ਸੀਗੀ ਉਦਣ ਅਸੈਂਬਲੀ 'ਚ, ਇਹ ਸੀਐਮ ਸਾਹਿਬ ਇਹਨਾਂ ਦੇ ਲੀਡਰ ਸਾਹਿਬਾਨ ਸਰਪ੍ਰਸਤ ਆ ਲੋਕਾਂ ਨੂੰ ਮਿਲ ਰਹੇ ਨੇ, ਆਹ ਦੇਖ ਲੈਣ ਲੋਕ। ਤਾਂ ਕਿ ਹੋ ਗਿਆ ਜ਼ਿੰਮੇਵਾਰੀ ਨਾਲ ਸਬੂਤ ਦੇ ਰਹੇ ਹੋ ਤੁਸੀਂ? ਮੈਂ ਜ਼ਿੰਮੇਵਾਰੀ ਨਾਲ ਸਬੂਤ ਦੇ ਰਿਹਾ, 27 ਅਗਸਤ ਡੇਟ ਹੈਗੀ, ਆ ਲਓ 27 ਅਗਸਤ, ਨਹੀਂ ਹੁਣ ਘਰੇ ਤਾਂ ਬੈਠਣਗੇ, ਆ ਕਲੋਜ਼ਅਪ ਦਿਖਾ ਦਿਓ, ਨਹੀਂ ਆ ਕਲੋਜ਼ਅਪ ਦੇਖ ਲਓ 27 ਅਗਸਤ ਦੀ ਡੇਟ। ਇੱਕ ਮਿੰਟ, ਮੇਰੀ ਗੱਲ ਨੂੰ ਕੰਪਲੀਟ ਹੋਣ ਦਿਓ, ਘਰੇ ਤਾਂ ਬੈਠਣਗੇ ਹੀ, ਅਸੀਂ ਤੁਹਾਡੇ ਵਿੱਚ ਇੰਟਰਪਟ ਨਹੀਂ ਕਰਦੇ, ਵਿੱਚ ਨਹੀਂ ਬੋਲੀ ਦਾ ਹੁੰਦਾ, ਥੋੜਾ ਜਿਹਾ ਸਿੱਖੋ। 27 ਅਗਸਤ ਦੀ ਡੇਟ ਹੈਗੀ, ਸਤਾਈ ਅਗਸਤ ਦੀ ਡੇਟ ਹੈ, ਆ ਬਾਦਲ ਸਾਹਿਬ ਲੋਕਾਂ ਤੋਂ ਬੁੱਕੇ ਫੜ ਰਹੇ ਨੇ, ਇਹ ਕਹਿੰਦੇ ਬਿਮਾਰ ਸੀਗੇ, ਕੋਈ ਬਿਮਾਰ ਨਹੀਂ ਸੀਗੇ, ਇਹ ਡਿਬੇਟ ਤੋਂ ਭੱਜੇ ਨੇ ਉਦਣ ਵੀ, ਔਰ ਜਿਹੜਾ ਇਹ ਗੱਲ ਕਰਦੇ ਨੇ ਵੀ ਸਾਨੂੰ ਸਮਾਂ ਨਹੀਂ ਦਿੱਤਾ, ਇਹ ਬੜੀ ਕਲੀਅਰ ਹੈਗੀ ਹੈ। ਆਈ ਐਮ ਵਿਟਨੈਸ, ਮੈਂ ਅਸੈਂਬਲੀ 'ਚ ਬੈਠਾ ਸੀ ਉਸ ਟਾਈਮ ਜਦੋਂ ਸਪੀਕਰ ਨੇ ਗੱਲ ਕਹੀ ਸੀ। ਅਕਾਲੀ ਦਲ ਦੇ ਕੋਰ ਕਮੇਟੀ 'ਚ ਇਹ ਮਾਮਲਾ ਉੱਠਿਆ, ਕਮੇਟੀ ਨੇ ਵੀ ਇੱਕ ਹੋਰ ਛੋੜਾ ਬ੍ਰੇਕ ਲੈਣਾ, ਬਿਲਕੁਲ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ। ਪੰਥ ਤੇ ਪੋਲਿਟਿਕਸ, ਕਿੱਥੇ ਖੜਾ ਪੰਜਾਬ, ਪੰਜਾਬ ਦੀ ਗੱਲ ਹੈ ਜਿਹੜੀ ਉਹ ਕਿੱਥੇ ਹੋ ਰਹੀ ਹੈ, ਸਿਰਫ ਤੁਹਾਡੀਆਂ ਭਾਵਨਾਵਾਂ ਤੇ ਸਿਆਸਤ ਕੀਤੀ ਜਾ ਰਹੀ ਹੈ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ, ਜਿਹੜੇ ਤੁਹਾਡੇ ਮੁੱਦੇ ਹੈਗੇ ਉਹਨਾਂ ਦਾ ਜ਼ਿਕਰ ਨਹੀਂ ਹੋ ਰਿਹਾ, ਤੇ ਸਾਨੂੰ ਵੀ ਵਾਰ-ਵਾਰ ਇਸ 'ਤੇ ਚਰਚਾ ਕਰਨੀ ਪੈ ਰਹੀ ਹੈ, ਕਿਉਂਕਿ ਜੇ ਅਸੀਂ ਇਹਨਾਂ ਦਾ ਨਿਚੋੜ ਕੱਢ ਕੇ ਨਹੀਂ ਦੱਸਾਂਗੇ, ਇਹਨਾਂ ਨੂੰ ਸ਼ੀਸ਼ਾ ਨਹੀਂ ਦਿਖਾਵਾਂਗੇ, ਇਹ ਤੁਹਾਨੂੰ ਭੜਕਾਉਂਦੇ ਰਹਿਣਗੇ। ਅਸੀਂ ਚਾਹੁੰਦੇ ਹਾਂ ਪੰਜਾਬ ਦੀ ਅਮਨ ਅਮਾਨ ਸ਼ਾਂਤੀ ਜਿਹੜੀ ਹੈਗੀ ਆ ਉਹ ਬਣੀ ਰਹੇ, ਇਹਨਾਂ ਦੇ ਵਾਂਗੂ ਫੋਕੇ ਦਾਅਵੇ ਆ ਜਿਹੜੇ ਉਹ ਨਾ ਹੋਣ। ਜ਼ਮੀਨੀ ਹਕੀਕਤ ਕੀ ਹੈ ਪੰਜਾਬ ਦੀ, ਉਹ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ, ਇਸੇ ਕਰਕੇ ਅਸੀਂ ਡਿਬੇਟ ਕਰਦੇ ਹਾਂ, ਰੋਜ਼ ਕਰਦੇ ਹਾਂ। ਬਿਲਕੁਲ ਵਾਪਸ ਆ ਰਹੇ ਪੰਥ ਤੇ ਹੋ ਰਹੀ ਮੌਜੂਦਾ ਸਿਆਸਤ ਨੇ ਪੰਜਾਬ ਅੱਗੇ ਕਿਹੜਾ ਸੰਕਟ ਖੜਾ ਕੀਤਾ? ਮਨਪ੍ਰੀਤ ਸਿੰਘ ਬਣੀ ਸੰਧੂ, ਤੁਹਾਡੇ 'ਤੇ ਇਲਜ਼ਾਮ ਇਹ ਲੱਗਦਾ ਕਿ ਬਰਗਾੜੀ ਤੋਂ ਸਰਕਾਰ ਚੱਲਦੀ ਪਈ ਹੈਗੀ ਆ। ਇਸ ਸਵਾਲ ਦਾ ਜਵਾਬ ਮੈਂ ਪਹਿਲਾਂ ਵੀ ਮੰਗਿਆ ਸੀ, ਹੁਣ ਦੁਬਾਰਾ ਫਿਰ ਮੰਗ ਰਿਹਾ। ਇਸ ਸਵਾਲ ਦਾ ਜਵਾਬ ਤੁਸੀਂ ਕੀ ਦਿਓਗੇ, ਕਿਉਂਕਿ ਜਿਹੜੀ SDM ਦੀ ਰਿਪੋਰਟ ਆ ਜਿਹਦੇ 'ਚ ਨਾ ਕੀਤੀ ਗਈ ਅਕਾਲੀ ਦਲ, ਉਹਦੇ ਵਿੱਚ ਲਿਖਿਆ ਹੋਇਆ ਕਿ ਬਰਗਾੜੀ ਵਿਖੇ ਸਿੱਖ ਜਥੇਬੰਦੀਆਂ ਦੇ ਕਾਫੀ ਲੋਕ ਮਿਤੀ 19 ਤੋਂ ਧਰਨੇ 'ਤੇ ਬੈਠੇ ਹਨ, ਅਤੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰਾਂ ਦਾ ਰੈਲੀ ਦੌਰਾਨ ਘਰਾਓ ਕਰ ਸਕਦੇ ਹਨ। ਇਹਦਾ ਮਤਲਬ ਹੈ ਕੀ? ਇਹਦਾ ਮਤਲਬ ਇਹ ਹੈਗਾ ਜੀ ਕਿ ਇੱਕ ਤਾਂ ਅਕਾਲੀ ਦਲ ਦਾ ਐਟੀਟਿਊਡ ਇਹ ਹੈਗਾ ਇਸ ਟਾਈਮ ਵੀ, ਇੱਕ ਤਾਂ ਚੋਰੀ, ਉੱਪਰੋਂ ਸੀਨਾ ਚੋਰੀ,
ਇਹ ਪੰਜਾਬ ਨੂੰ ਹਰ ਥਾਂ ਤੇ ਚੋਰੀ ਸੀਨਾ ਚੋਰੀ ਤੁਹਾਡੇ ਇਲਜ਼ਾਮ ਮੈਂ ਸੁਣ ਲਏ, ਮੈਂ ਫੈਕਟਸ ਦੀ ਗੱਲ ਕਰ ਰਿਹਾ। ਜਿਹੜੇ ਸ਼ਬਦ ਇਹ ਲਿਖੇ ਹੋਏ ਆ ਕਿ ਬਰਗਾੜੀ ਤੋਂ ਘਰਾਓ ਹੋ ਸਕਦਾ, ਇਹਦਾ ਮਤਲਬ ਕੀ ਹੈ? ਤਾਂ ਕੋਈ ਇੰਟੈਲੀਜੈਂਸ ਇਨਪੁਟ ਹੋਊਗੀ ਨਾ, ਔਰ ਉਹ ਤਾਂ ਓਪਨਲੀ ਅਪੋਜ਼ ਕਰ ਰਹੇ ਨੇ ਜਿਹੜੇ ਧਰਨੇ ਤੇ ਬੈਠੀਆਂ ਨੇ ਸੰਗਤਾਂ, ਉਹਨਾਂ ਨੇ ਓਪਨਲੀ ਅਪੋਜ਼। ਇਨਪੁਟ ਵੀ ਮੈਂ ਦੱਸ ਦਿੰਦਾ, ਉਹਨਾਂ ਨੇ ਇਹ ਵੀ ਕਿਹਾ ਕਿ MHS ਨੇ ਬਾਕੀ ਏਜੰਸੀਆਂ ਤੋਂ ਮਿਲੀ ਇਨਪੁਟ ਦੇ ਆਧਾਰ ਤੇ ਅਸੀਂ ਮਨਜ਼ੂਰੀ ਨਹੀਂ ਦੇ ਰਹੇ, ਇਹ ਵੀ ਨਾਲ ਉਹਨਾਂ ਨੇ ਕਿਹਾ। ਨਾਲ ਇਹ ਵੀ ਕਾਰਨ ਦੱਸਿਆ ਬਰਗਾੜੀ ਵਾਲਾ। ਮੈਂ ਫਿਰ ਇਹ ਵੀ ਤੁਹਾਨੂੰ ਕਹਿ ਰਿਹਾ ਨਾ, ਦੇਖੋ ਕਿ ਇੰਟੈਲੀਜੈਂਸ ਇਨਪੁਟਸ ਹੋਣਗੀਆਂ। ਫਸਟਲੀ ਤੁਸੀਂ ਕਨਫਰਮ ਹੀ ਕਰ ਦਿੱਤਾ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ MHA ਤੋਂ, ਮਿਨਿਸਟਰੀ ਆਫ ਹੋਮ ਅਫੇਅਰਸ ਇੰਡੀਆ ਤੋਂ ਆਈ ਹੋਈ ਹੈ, ਦੈਟ ਮੀਨਸ। ਸੈਕੰਡਲੀ ਇਹ ਉੱਥੋਂ ਦੇ ਪੁਲਿਸ ਮੁਖੀ ਦਾ ਬਿਆਨ ਹੈ। ਸੈਕੰਡਲੀ ਦੂਸਰੀ ਗੱਲ, ਜਿਹੜੀਆਂ ਸੰਗਤਾਂ ਉੱਥੇ ਬੈਠੀਆਂ ਨੇ ਇੰਨੇ ਕਈ ਸੌ ਦਿਨਾਂ ਤੋਂ ਬੈਠੀਆਂ ਨੇ ਧਰਨੇ ਤੇ, ਉਹਨਾਂ ਨੇ ਓਪਨਲੀ ਇਸ ਗੱਲ ਨੂੰ ਅਪੋਜ਼ ਕੀਤਾ ਹੈ ਵੀ ਸਾਨੂੰ ਸ਼ਾਂਤਮਈ ਬੈਠ ਲੈਣ ਦਿਓ, ਅਸੀਂ ਸ਼ਾਂਤਮਈ ਧਰਨੇ ਤੇ ਬੈਠੇ ਹਾਂ ਔਰ ਸਾਨੂੰ ਤੰਗ ਨਾ ਕੀਤਾ ਜਾਵੇ। ਔਰ ਅਕਾਲੀ ਦਲ, ਤੁਸੀਂ ਜੇ ਪੁਰਾਣੀ ਹਿਸਟਰੀ ਜਾਓ, 78 ਦੇ ਵਿੱਚ ਵੀ ਜਦੋਂ CM ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੀਗੇ, ਇਹਨਾਂ ਨੇ ਉਦੋਂ ਵੀ ਕਿਸੇ ਰੈਲੀ ਨੂੰ ਪਰਮਿਸ਼ਨ ਦਿੱਤੀ ਸੀਗੀ, ਔਰ ਉੱਥੋਂ ਉਹ ਇੱਕ ਏਰਾ ਸ਼ੁਰੂ ਹੋ ਗਿਆ ਸੀ ਪੰਜਾਬ ਦੀ ਵਿੱਚ ਟਰਮੋਇਲ ਦਾ। ਸਾਡੇ CM ਸਾਹਿਬ ਇਸ ਗੱਲ 'ਤੇ ਪੂਰੇ ਵਚਨਬੱਧ ਨੇ ਕਿ ਕੋਈ 1% ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਖਰਾਬ ਨਹੀਂ ਹੋਣ ਦੇਵਾਂਗੇ ਐਟ ਐਨੀ ਕੋਸਟ। ਮੈਂ ਸਵਾਲ ਸਿੱਧਾ ਕਰ ਦਿੰਦਾ, ਸਿੰਪਲ ਕਰ ਦਿੰਦਾ, ਬਰਗਾੜੀ ਮੋਰਚਾ ਕੀ ਤੁਹਾਡੇ ਵਾਸਤੋਂ ਤੁਹਾਡੇ ਕੰਟਰੋਲ ਤੋਂ ਬਾਹਰ ਹੋ ਚੁੱਕਿਆ ਜਿਹੜੀ ਇਹ ਗੱਲ ਲਿਖਣੀ ਪੈ ਰਹੀ ਹੈ? ਇੱਕ ਗੱਲ ਦੱਸੋ ਮੈਨੂੰ KP ਜੀ, ਉਹ ਸ਼ਾਂਤਮਈ ਧਰਨੇ ਤੇ ਲੋਕ ਬੈਠੇ ਨੇ, ਕੀ ਸ਼ਾਂਤਮਈ ਧਰਨਾ ਲਗਾਉਣਾ ਜੁਰਮ ਹੈ? ਇਹ ਡੈਮੋਕਰੈਟਿਕ ਰਾਈਟ ਹੈ, ਕੋਈ ਵੀ ਬੈਠ ਸਕਦਾ ਸ਼ਾਂਤਮਈ। ਜੇ ਕੋਈ 19 ਕੀ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਪੁਲਿਸ ਡੰਡੇ ਨਾਲ ਸਿੱਧੀ ਕਰੂਗੀ। KP ਜੀ, ਇੱਕ ਮੈਂ ਕੋਈ ਗੁੰਡਾਗਰਦੀ ਨਹੀਂ ਹੋਣ ਦੇਣਾ। ਮਦਨਦੀਪ, ਤੁਹਾਨੂੰ ਇਹ ਪਤਾ ਉੱਥੋਂ ਬਰਗਾੜੀ ਤੋਂ ਫਰੀਦਕੋਟ ਸ਼ਹਿਰ ਤੱਕ ਦਾ ਜਿੱਥੇ ਉਹਨਾਂ ਰੈਲੀ ਰੱਖੀ ਸੀ ਜੀ, ਕਿੰਨਾ ਵਕਫਾ ਹੈਗਾ ਉਸ ਵਕਫੇ ਨੂੰ ਬਰਗਾੜੀ ਤੋਂ ਲੋਕ ਕਿਵੇਂ ਤੈਅ ਕਰਨ? ਨਹੀਂ, ਤੁਸੀਂ ਇੱਕ ਗੱਲ ਹੋਰ ਸੁਣੀ ਸੀ ਨਾ ਪਹਿਲਾਂ, ਜਿਹੜਾ ਉਹਦਾ ਆਗੂ ਹੈ ਉਸ ਧਰਨੇ ਦਾ, ਉਹਨੇ ਕੀ ਗੱਲ ਕਹੀ ਹੈ? ਉਹਨਾਂ ਨੇ ਇਹ ਕਹੀ ਹੈ ਵੀ ਸਰਕਾਰ ਨੇ ਹਾਲੇ ਤੱਕ ਸਾਨੂੰ ਯਕੀਨ ਨਹੀਂ ਦਵਾਇਆ ਵੀ ਅਸੀਂ ਇਸ ਮਾਮਲੇ ਦੇ ਉੱਤੇ ਸਹੀ ਕਾਰਵਾਈ ਕਰ ਰਹੇ ਹਾਂ। ਜਦੋਂ ਸਰਕਾਰ ਸਾਨੂੰ ਇਹ ਯਕੀਨ ਦਵਾਏਗੀ, ਹਾਂ, ਜੇ ਸਰਕਾਰ ਯਕੀਨ ਦਵਾਏਗੀ ਤਾਂ ਅਸੀਂ ਉਸ ਦਿਨ ਧਰਨਾ ਚੁੱਕ ਲਵਾਂਗੇ, ਉਹਨਾਂ ਦੇ ਇਹ ਕਹਿਣਾ ਇਹ ਆ। ਇਹਦਾ ਮਤਲਬ ਇਹ ਆ ਕਿ ਸਰਕਾਰ ਆਪ ਹਾਲੇ ਇਸ ਧਰਨੇ ਨੂੰ ਨਹੀਂ ਚੁਕਾਉਣਾ ਚਾਹੁੰਦੀ, ਸ਼ਾਇਦ ਆਉਣ ਵਾਲੇ ਜਿਹੜੇ ਲੋਕ ਸਭਾ ਦੇ ਚੋਣਾਂ ਆ ਉਦੋਂ ਤੱਕ ਇਹ ਧਰਨਾ ਨਾ ਚੁੱਕਿਆ ਜਾਵੇ, ਲੋਕ ਸਭਾ ਦੇ ਚੋਣਾਂ ਤੋਂ ਬਾਅਦ ਇਹ ਧਰਨਾ ਚੁੱਕਿਆ ਜਾਵੇ। ਇਹਦਾ ਮਤਲਬ ਮਦਨਦੀਪ, ਅਕਾਲੀ ਰੈਲੀ ਤੇ ਅੜੇ ਆ, ਉਹ ਮੋਰਚੇ ਤੇ ਅੜੇ ਰਹਿਣਗੇ? ਮੈਂ ਤੁਹਾਨੂੰ ਦੱਸ ਰਿਹਾ ਕਿ ਦੋਨਾਂ ਧਿਰਾਂ ਨੂੰ ਇਹੀ ਗੱਲ ਵਾਰਾ ਖਾ ਰਹੀ ਹੈ ਲੋਕ ਸਭਾ ਦੇ ਇਲੈਕਸ਼ਨ ਤੱਕ, ਖਾਸ ਕਰਕੇ ਕਾਂਗਰਸ ਨੂੰ ਤਾਂ ਦੇਖੋ ਬਹੁਤ ਫਾਇਦਾ ਇਸ ਗੱਲ ਦਾ, ਕਿਉਂਕਿ ਅਕਾਲੀ ਦਲ ਇਸ ਵੇਲੇ ਆਮ ਆਦਮੀ ਪਾਰਟੀ ਵੈਸੇ ਬਹੁਤ ਪਰੇਸ਼ਾਨੀ ਦੇ ਦੌਰ 'ਚ ਲੰਘ ਰਹੀ ਹੈ, ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸੱਤਾ ਇਹਨਾਂ ਦੇ ਖਿਲਾਫ਼ ਕੋਈ ਵਿਰੋਧੀ ਪਾਰਟੀ ਹੈ ਨਹੀਂ ਗੀ, ਕਾਂਗਰਸ ਦੇ ਅਕਾਲੀ ਦਲ ਸੀ, ਅਕਾਲੀ ਦਲ ਨੂੰ ਇਹਨਾਂ ਨੇ ਇਸ ਮੁੱਦੇ 'ਤੇ ਨੁਕਰੇ ਲਾ ਦਿੱਤਾ। ਠੀਕ ਹੈ, ਸੋ ਇਹ ਸਿੱਧਾ ਰਾਜਨੀਤਿਕ ਮਾਮਲਾ ਆ ਔਰ ਲੋਕ ਸਭਾ ਚੋਣਾਂ ਤੱਕ ਇਹ ਐਂ ਬਣਿਆ ਰਹਿਣਾ ਆ, ਔਰ ਇਸ ਗੱਲ ਦੀ ਦੁਆ ਕਰੋ ਕਿ ਪੰਜਾਬ ਦੇ ਹਾਲਾਤ ਖਰਾਬ ਨਾ ਹੋਣ ਇਲੈਕਸ਼ਨਾਂ ਤੱਕ। ਜਸਤੇ ਸਿੰਘ, ਸਵਾਲ ਇਹ ਹੈ, ਮੈਂ ਕੋਸ਼ਿਸ਼ ਕੀਤੀ ਹੈ ਕਿ ਇਸ ਡਿਬੇਟ ਦੇ ਵਿੱਚੋਂ ਕੁਝ ਨਿਕਲ ਕੇ ਆਵੇ। ਬਾਬਾ ਜਸਤੇ ਸਿੰਘ, ਮੇਰਾ ਸਵਾਲ ਬੜਾ ਸਿੰਪਲ ਹੈਗਾ, ਮੁੱਖ ਵਿਰੋਧੀ ਧਿਰ ਆਮ ਆਦਮੀ ਪਾਰਟੀ, ਜੇ ਇਸ ਵੱਡੀਆਂ ਪਾਰਟੀਆਂ ਰਵਾਇਤੀ ਪਾਰਟੀਆਂ ਜਿਹਨਾਂ ਨੂੰ ਤੁਸੀਂ ਕਹਿੰਦੇ ਇਹੋ ਜਿਹੀ ਸਿਆਸਤ ਕਰ ਰਹੀਆਂ, ਅਤੇ ਤੁਹਾਨੂੰ ਤਾਂ ਪੰਜਾਬ ਦੇ ਮੁੱਦੇ ਯਾਦ ਹੋਣੇ ਚਾਹੀਦੇ ਆ, ਤੁਹਾਡੀ ਆਪਸ ਵਿੱਚ ਫੁੱਟ ਪਈ ਹੋਈ ਹੈ ਕਿ ਹੁਣ ਪੰਜਾਬ ਦੇ ਮੁੱਦਿਆਂ ਜ਼ਿਕਰ ਕਰੂਗਾ? ਤੁਸੀਂ ਐਂਡ 'ਚ ਸਭ ਤੋਂ ਔਖਾ ਸਵਾਲ ਮੈਨੂੰ ਹੀ ਦੇ ਤਾ। ਨਹੀਂ, ਅਸੀਂ ਦੇਖੋ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ, ਯੈਸ, ਇਹਦੇ 'ਚ ਕੋਈ ਡਾਊਟ ਨਹੀਂ ਅੱਜ ਦੀ ਡੇਟ 'ਚ ਕਿ ਸਾਡੀ ਪਾਰਟੀ 'ਚ ਉਤਾਰ ਚੜਾਅ ਬਹੁਤ ਜ਼ਿਆਦਾ ਹੈ ਇਸ ਵੇਲੇ, ਐਂਡ ਕੋਸ਼ਿਸ਼ ਕਰ ਰਹੇ ਹਾਂ ਕਿ ਹਾਂਜੀ ਖਹਿਰਾ ਸਾਹਿਬ ਨੂੰ ਅਸੀਂ ਸਮਝਾਈਏ ਕਿ ਹਾਂਜੀ ਕੁਰਸੀ ਹਰ ਇੱਕ ਚੀਜ਼ ਨਹੀਂ ਹੁੰਦੀ, ਅਤੇ ਬਈ ਜੋ ਡਿਸੀਜਨ ਆ ਪਾਰਟੀ ਦਾ ਉਹਨਾਂ ਨੂੰ ਮੰਨ ਲੈਣਾ ਚਾਹੀਦਾ, ਅਸੀਂ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਅਤੇ ਮੁੱਦੇ ਚੱਕਣ ਦੀ ਸਾਡੀ ਕੋਸ਼ਿਸ਼ ਹੋ ਰਹੀ ਹੈ, ਪਰ ਅਸੀਂ ਇਸ ਮੁੱਦੇ ਦੇ ਵਿੱਚ ਜ਼ਿਆਦਾ ਸਿਆਸਤ ਨਹੀਂ ਕਰਨਾ ਚਾਹੁੰਦੇ। ਅਸੀਂ ਜੇ ਫਰੀਦਕੋਟ ਦੇ ਵਿੱਚ ਰੈਲੀ ਕਰਦੇ, ਤੁਸੀਂ ਕਹਿ ਰਹੇ ਸੀ ਵੀ ਪਤਾ ਨਹੀਂ ਇਕੱਠ ਹੋਵੇ ਨਾ ਹੋਵੇ, ਇਕੱਠ ਤਾਂ ਤੁਹਾਨੂੰ ਪਤਾ ਕਿ ਭਗਵੰਤ ਮਾਨ ਜੀ ਦੀ ਰੈਲੀ 'ਚ 3 ਪਿੰਡਾਂ ਦਾ ਇੰਨਾ ਇਕੱਠ ਹੋ ਜਾਂਦਾ ਜਿੰਨਾ ਅਕਾਲੀ ਦਲ ਦਾ ਕਾਂਗਰਸ ਦਾ ਨਹੀਂ ਪੈਂਦਾ, ਉੱਥੇ ਤੁਹਾਨੂੰ ਪਤਾ, ਤੁਹਾਨੂੰ ਹੀ ਪਤਾ ਆਮ ਆਦਮੀ ਪਾਰਟੀ ਕੀ ਪਿੱਛੇ ਹੈ, ਪਿੱਛੇ ਉਹਨਾਂ ਨਹੀਂ ਜਿੱਥੇ ਤਾਂ ਇਕੱਠ ਹੁੰਦਾ ਨਾ, ਜਦੋਂ ਮਾਨ ਸਾਹਿਬ ਉੱਥੇ ਖੜੇ ਹੁੰਦੇ ਸਾਰਿਆਂ ਨੂੰ ਪਤਾ ਕਿੰਨਾ ਕੁ ਇਕੱਠ ਹੋ ਜਾਂਦਾ। ਮਾਨ ਸਾਹਿਬ ਦਾ ਉੱਥੇ ਵਿਰੋਧ ਵੀ ਹੋਇਆ ਸੀ ਬਰਗਾੜੀ 'ਚ, ਯਾਦ ਰੱਖਿਆ ਕਰੋ ਇਹ ਵੀ। ਉਹ ਜਿਹੜਾ ਮਾਮਲਾ ਹੈ ਉਹ ਇਹਦੇ ਨਾਲ ਕਿਵੇਂ ਰਿਲੇਟਡ, ਇਹਦੇ ਨਾਲ ਜੁੜਦਾ ਨਹੀਂਗਾ, ਪਰ ਇਸ ਵਕਤ ਹਾਲਾਤ ਉਹੀ ਬਣੇ ਹੋਏ ਆ, ਹਾਲਾਤ ਉਹੀ ਬਣੇ ਹੋਏ ਆ, ਜੇ ਤੁਸੀਂ ਮਾਨ ਸਾਹਿਬ ਦਾ ਜ਼ਿਕਰ ਕਰਦੇ ਹੋ ਤੇ ਫਿਰ ਇਹ ਸਵਾਲ ਬਣਦਾ ਹੈ। ਮੈਂ ਮਾਨ ਸਾਹਿਬ ਦਾ ਜ਼ਿਕਰ ਇਸ ਕਰਕੇ ਕੀਤਾ ਕਿਉਂਕਿ ਤੁਸੀਂ ਪਿਛਲੇ ਸੈਗਮੈਂਟ 'ਚ ਕਿਹਾ ਸੀ ਵੀ ਇਕੱਠ ਨਹੀਂ ਹੁੰਦਾ, ਠੀਕ ਹੈ, ਉਸ ਤੋਂ ਪਿਛਲੇ ਸੈਗਮੈਂਟ 'ਚ ਮੈਂ ਕਿਹਾ ਸੀ ਵੀ ਇਕੱਠ ਕਿਸੇ ਚੀਜ਼ ਬਾਰੇ ਫਾਈਨੈਲਿਟੀ ਨਹੀਂ ਹੈ, ਇਹ ਨਹੀਂ ਕਿ ਹਾਂਜੀ 1000 ਬੰਦਾ ਇਕੱਠ ਹੋ ਗਿਆ ਤੇ ਇਹਦਾ ਮਤਲਬ ਜਿਹੜੇ ਬੰਦੇ ਨੇ ਇਕੱਠਾ ਕੀਤਾ ਸਹੀ ਰੈਲੀ ਵਾਕਈ ਸੰਜੀਦਾ ਹੋ ਕੇ ਰੱਦ ਕੀਤੀ ਹੈ
ਰੱਖੀ ਕਿਉਂ ਸੀ ਫਿਰ ਜੇ ਤੁਹਾਨੂੰ ਪਤਾ ਹੈ ਤੁਸੀਂ ਇਹ ਦੇਖੋ ਨਾ ਤੁਸੀਂ ਤੁਸੀਂ ਇਹ ਦੇਖੋ ਕਿ ਸਿਰਫ ਰੈਲੀ ਹੀ ਨਹੀਂ ਸਾਡੇ ਇਸ ਮੁੱਦੇ ਦੇ ਉੱਪਰ ਅਸੀਂ ਬਿਆਨ ਵੀ ਜਿਹੜੇ ਦੇ ਰਹੇ ਹਾਂ ਬੜੇ ਲਿਮਿਟਿਡ ਤੇ ਕੰਟਰੋਲਡ ਦੇ ਰਹੇ ਹਾਂ ਠੀਕ ਹੈ ਨਾ ਅਸੀਂ ਇਸ ਮੁੱਦੇ ਨੂੰ ਜ਼ਿਆਦਾ ਪਖਾਉਣਾ ਨਹੀਂ ਚਾਹੀਦਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਬੋਲੇਗਾ ਅਸੀਂ ਉਹਦੇ ਖਿਲਾਫ ਬੋਲਾਂਗੇ ਠੀਕ ਹੈ ਨਾ ਹੁਣ ਮੁੱਦਿਆਂ ਦੇ ਨਾਲ ਕੌਣ ਖੜਾ ਮੁੱਦਿਆਂ ਦੇ ਨਾਲ ਅਸੀਂ ਖੜੇ ਹਾਂ ਹੁਣ ਕਿਸਾਨਾਂ ਨੇ ਜਿਹੜਾ ਪਰਸੋਂ ਅੰਦੋਲਨ ਕੀਤਾ ਸੀਗਾ ਉਹਦੇ ਚ ਵੀ ਸਾਡੀ ਪਾਰਟੀ ਨੇ ਆਪਣੀ ਸਟੇਟਮੈਂਟ ਵੀ ਇਸ਼ੂ ਕੀਤੀ ਹੈ ਐਂਡ ਸਰਕਾਰ ਦੇ ਉੱਪਰ ਵੀ ਜ਼ੋਰ ਲਗਾ ਕੇ ਕਿਹਾ ਕਿ ਵੀ ਕਿਸਾਨੀ ਮੁੱਦਿਆਂ ਨੂੰ ਠੀਕ ਤਰ੍ਹਾਂ ਮਤਲਬ ਇਹਨਾਂ ਨੂੰ ਹੈਂਡਲ ਕੀਤਾ ਜਾਵੇ ਪਰ ਮੈਂ ਜਿਵੇਂ ਪਹਿਲਾਂ ਵੀ ਕਿਹਾ ਹੁਣ ਦੁਬਾਰਾ ਕਹਿ ਰਿਹਾ ਕਿ ਬਰਗਾੜੀ ਮਾਮਲਾ ਇੰਨਾ ਜ਼ਿਆਦਾ ਸੈਂਸਿਟਿਵ ਹੈ ਮੈਂ ਪੇਚੀਦਾ ਨਹੀਂ ਕਹਿ ਰਿਹਾ ਪੇਚੀਦਾ ਤਾਂ ਰਿਹਾ ਹੀ ਨਹੀਂ ਠੀਕ ਹੈ ਨਾ ਉਹ ਗੱਲ ਕਲੀਅਰ ਹੋ ਗਈ ਹੁਣ ਕਿ ਕਿਹਦਾ ਹੱਥ ਸੀਗਾ ਕਿਹਦਾ ਨਹੀਂ ਸੀਗਾ ਕਿਹਦੇ ਕਰਕੇ ਉਹ ਕਾਂਡ ਹੋਇਆ ਉਹ ਸਾਰਿਆਂ ਨੂੰ ਪਤਾ ਹੁਣ ਪੇਚੀਦਾ ਨਹੀਂ ਹੈ ਬਟ ਇਟ ਇਜ਼ ਸੈਂਸਿਟਿਵ ਐਂਡ ਉਹ ਸੈਂਸਿਟੀਵਿਟੀ ਦੇ ਵਿੱਚ ਅਸੀਂ ਇਸ ਤਰੀਕੇ ਨਾਲ ਨਹੀਂ ਪਾਰਟੀਸਪੇਟ ਕਰਨਾ ਚਾਹੁੰਦੇ ਕਿ ਉੱਥੇ ਸਿਆਸਤ ਹੋਰ ਪੱਖੇ ਜਾਂ ਕਿਸੇ ਦਾ ਕੋਈ ਨੁਕਸਾਨ ਹੋਵੇ ਨਾ ਅਸੀਂ ਕਦੀ ਜ਼ਿਆਦਾ ਪਹਿਲਾਂ ਕੀਤਾ ਨਾ ਅੱਗੇ ਕਰਾਂਗੇ ਨਜ਼ਰ ਸਿੰਘ ਆਖਰੀ ਤੁਸੀਂ ਕਿਸਾਨ ਹਤੈਸ਼ੀ ਹੋ ਪੰਥ ਹਤੈਸ਼ੀ ਹੋ ਜਾਂ ਖੁਦ ਦੇ ਹਤੈਸ਼ੀ ਹੋ ਸਭ ਤੋਂ ਪਹਿਲਾਂ ਪੰਥ ਹਤੈਸ਼ੀ ਹੈ ਉਸ ਤੋਂ ਬਾਅਦ ਕਿਸਾਨ ਹਤੈਸ਼ੀ ਹੈ ਖੁਦ ਹਤੈਸ਼ੀ ਹੋਣਾ ਤਾਂ ਪੋਲੀਟੀਕਲ ਲਾਈਨ ਦੇ ਵਿੱਚ ਮੇਰੀ ਗੱਲ ਪੂਰੀ ਹੋਣ ਬਣੀ ਜੀ ਬਣੀ ਜੀ ਦੇ ਇੱਕ ਬਿਆਨ ਹੁਣੇ ਇਹਨਾਂ ਨੇ ਕਿਹਾ ਕਿ ਬਰਗਾੜੀ ਮੋਰਚਾ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ ਸਾਨੂੰ ਤਾਂ ਭਰਾਵਾ ਉੱਤੇ ਇਤਰਾਜ਼ ਨੇ ਅਸੀਂ ਨਾ ਕਿੰਤੂ ਕੀਤਾ ਅਕਾਲੀ ਦਲ ਨੇ ਮਦਨਦੀਪ ਜੀ ਨੇ ਕਿਹਾ ਕਿ ਨਹੀਂ ਅਸੀਂ ਉਹਨਾਂ ਦੇ ਬੈਠਣ ਦੇ ਤਾਂ ਆਈਐਸਆਈ ਦੇ ਏਜੰਟ ਦੱਸੇ ਉਹਨਾਂ ਨੂੰ ਨਹੀਂ ਨਹੀਂ ਜੋ ਤੁਸੀਂ ਕਹਿ ਰਹੇ ਹੋ 17 ਕਰੋੜ ਰੁਪਏ ਉਹਨਾਂ ਦੇ ਬੈਠਣ ਦੇ ਨਾ ਸਾਨੂੰ ਉਹਨਾਂ ਦੇ ਉੱਤੇ ਚਲਾ ਕੌਣ ਰਿਹਾ ਬਾਈ ਜੀ ਸਾਨੂੰ ਮੋਚੋਂ ਚਲਾ ਕੌਣ ਰਿਹਾ ਇਹ ਚਲਾ ਰਹੇ ਭਰਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿੰਮੇਵਾਰ ਨੁਮਾਇੰਦੇ ਹੋਣ ਦੇ ਨਾਤੇ ਇਹ ਗੱਲ ਕਹਿ ਰਹੇ ਹੋ ਕਿ ਤੁਹਾਨੂੰ ਕੋਈ ਇਤਰਾਜ਼ ਨਹੀਂ ਤੁਹਾਨੂੰ ਕੋਈ ਇਤਰਾਜ਼ ਨਹੀਂ ਬਰਗਾੜੀ ਸਾਹਿਬ ਮੋਰਚੇ ਤੇ ਮੈਂ ਇਹ ਆਖਿਆ ਵੀ ਅਸੀਂ ਕਦੇ ਉਹਨਾਂ ਨੂੰ ਇਤਰਾਜ਼ ਨਹੀਂ ਕੀਤਾ ਵੀ ਕਿਉਂ ਬੈਠੇ ਆ ਸੁਖਵੀਰ ਬਾਦਲ ਨੇ ਸੁਖਵੀਰ ਬਾਦਲ ਨੇ 16 ਕਰੋੜ ਰੁਪਇਆ ਦਾਦੂਵਾਲ ਦੇ ਅਕਾਊਂਟ ਦਾ ਕੱਢ ਕੇ ਇੱਕ ਮਿੰਟ ਨਹੀਂ ਨਹੀਂ ਪਹਿਲਾਂ ਮੈਨੂੰ ਗੱਲ 10 ਸਾਲ ਦੇ ਵਿੱਚ 16 ਕਰੋੜ ਆਇਆ ਇਹਨਾਂ ਨੂੰ ਪੁੱਛੋ 10 ਸਾਲ ਤੋਂ ਸਰਕਾਰ ਤੁਹਾਡੀ ਸੀਗੀ ਤੁਸੀਂ ਉਦੋਂ ਕਿਉਂ ਨਹੀਂ ਪਤਾ ਲੱਗਿਆ ਤੁਹਾਨੂੰ ਚਲੋ ਜੇ 10 ਸਾਲਾਂ ਦੇ ਵਿੱਚ ਪਤਾ ਲੱਗ ਗਿਆ ਨਹੀਂ ਨਹੀਂ ਜਦੋਂ ਲੋਕਾਂ ਨੇ ਤੁਹਾਨੂੰ ਕੁਰਸੀ ਤੋਂ ਲਾ ਕੇ ਸਿੱਟਤਾ ਉਦੋਂ ਤੁਸੀਂ ਲਾਗੇ ਕਹਿਣ ਵੀ ਉਹਦਾ ਅਕਾਊਂਟ 16 ਕਰੋੜ ਰੁਪਏ ਨਿਕਲਿਆ ਫਲਾਣਾ ਨਿਕਲਿਆ ਜਿਹੜਾ ਨਰੇਸ਼ ਯਾਦਵ ਦੇ ਖਿਲਾਫ ਵੀ ਜਿਹੜਾ ਕੇਸ ਹੋਇਆ ਉਹਦੇ ਚ ਵੀ ਜਿਹੜਾ ਮੁਦਈ ਹੈ ਉਹਦੇ ਵੀ ਅਕਾਊਂਟ ਚ ਅਕਾਲੀ ਦਲ ਦੇ ਟਾਈਮ ਤੇ 90 ਲੱਖ ਰੁਪਏ ਆਇਆ ਸੀਗਾ ਉਹਦੇ ਚ ਵੀ ਐਪਲੀਕੇਸ਼ਨ ਨਹੀਂ ਕੀਤੀ ਉਹ ਕਿਵੇਂ ਆ ਗਿਆ ਜਿੰਨੇ ਨਰੇਸ਼ ਯਾਦਵ ਦਾ ਨਾਮ ਲਗਾਇਆ MLA ਦਾ ਜਿਹੜਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਸ ਮੁਦਈ ਦੇ ਖਾਤੇ ਦੇ ਵਿੱਚ ਵੀ 90 ਲੱਖ ਰੁਪਏ ਆਏ ਆ ਜਦੋਂ ਉਹਨੇ ਝੂਠਾ ਇਲਜ਼ਾਮ ਲਾਇਆ ਠੀਕ ਹੈ ਉਹੀ ਤਾਂ ਕਹਿ ਰਹੇ ਉਹਦੀ ਉਹਨੇ ਐਪਲੀਕੇਸ਼ਨ ਮੂਵ ਕੀਤੀ ਹੈ ਤੁਹਾਡੇ ਟਾਈਮ ਤੇ ਆਇਆ ਅਕਾਲੀ ਦਲ ਦੇ ਟਾਈਮ ਤੇ ਆਇਆ ਦੱਸੋ ਉਹੀ ਇਨਕੁਆਇਰੀ ਵਾਸਤੇ ਅਸੀਂ ਐਪਲੀਕੇਸ਼ਨ ਦਿੱਤੀ ਹੈ ਨੋਟਿਸ ਹੋਏ ਸਰਕਾਰ ਨੂੰ ਨਹੀਂ ਸਾਡੇ ਨਹੀਂ ਉਹ ਜਿਹਨੇ ਕੰਪਲੇਂਟ ਕੀਤੀ ਉਹਦੇ ਖਿਲਾਫ ਜਿਹਨੇ ਕੰਪਲੇਨੈਂਟ ਨੇ ਜਿਹਨੇ ਉਹ ਉਸਲੇ ਅਕਾਲੀ ਦਲ ਦੇ ਟਾਈਮ ਤੇ ਆਇਆ ਉਹਦਾ ਲਿੰਕ ਨਿਕਲ ਰਿਹਾ ਸਾਰਾ 90 ਲੱਖ ਉਹਦੇ ਅਕਾਊਂਟ ਚ ਤੁਹਾਡੀ ਸਰਕਾਰ ਦੇ ਟਾਈਮ ਤੇ ਆਇਆ ਝੂਠਾ ਇਲਜ਼ਾਮ ਲਗਾਤਾ ਬੜੇ ਆਰਾਮ ਨਾਲ ਤੁਸੀਂ ਜਾ ਕੇ MLA ਨੂੰ ਉੱਥੋਂ ਚੁਕਵਾਇਆ ਦਿੱਲੀਓਂ ਤੁਹਾਡੀ ਸਰਕਾਰ ਨੇ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਉਹਦਾ ਦੂਰ ਦੂਰ ਤੱਕ ਕੋਈ ਉਹਦਾ ਲਿੰਕ ਨਹੀਂ ਸੀਗਾ ਦੂਜੀ ਗੱਲ ਮਦਨਦੀਪ ਜੀ ਨੇ ਗੱਲ ਕਹੀ ਹੈ ਕਿ ਸਹੀ ਮਾਇਨੇ ਚ ਮੈਂ ਉਹਨਾਂ ਨਾਲ ਸਹਿਮਤ ਹਾਂ ਕਿ ਪੰਜਾਬ ਦੇ ਅਸਲ ਮੁੱਦੇ ਜਾਂ ਜੋ ਬਰਗਾੜੀ ਮੋਰਚੇ ਦੇ ਕਰਤਾ ਧਰਤਾ ਹੈ ਉਹ ਜੋ ਅੱਜ ਕਹਿ ਰਹੇ ਹੈ ਬਨੀ ਸੰਧੂ ਨੇ ਸੁਣ ਲਿਆ ਉਹਨਾਂ ਦੀ ਗੱਲ ਜੋ ਕਕਾਰ ਜੋ ਕਰਾਰ ਇਹਨਾਂ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਾਂ ਇਹਨਾਂ ਦੀ ਸਰਕਾਰ ਨੇ ਉਸ ਮੋਰਚੇ ਨਾਲ ਕੀਤੇ ਸੀ ਉਹਨਾਂ 'ਤੇ ਖਰੇ ਨਹੀਂ ਉਤਰ ਰਹੇ ਹੁਣ ਉਹਨਾਂ ਦੇ ਮਨਾਂ 'ਚ ਇਹ ਭਰਮ ਪੈ ਗਿਆ ਕਿ ਸਰਕਾਰ ਸਾਡੇ ਨਾਲ ਠੱਗੀ ਮਾਰ ਰਹੀ ਹੈ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਠੱਗ ਲਿਆ ਇਹਨਾਂ ਨੇ ਹੁਣ ਉਹ ਬਰਗਾੜੀ ਮੋਰਚੇ ਦੇ ਬਰਗਾੜੀ ਵਾਲੇ ਠੀਕ ਡਿਮਾਂਡ ਕਰ ਰਹੇ ਨਹੀਂ ਤੁਸੀਂ ਇਹ ਮੰਨ ਰਹੇ ਹੋ ਨਹੀਂ ਤੁਸੀਂ ਮੰਨ ਰਹੇ ਹੋ ਉਹਨਾਂ ਨੂੰ ਬਿਠਾਈ ਹੈ ਇਹਨਾਂ ਨੇ ਬਣੀ ਜੀ ਇਹ ਤਾਂ ਤੁਹਾਡੇ ਸਾਹਮਣੇ ਗੱਲ ਹੋ ਗਈ ਨਹੀਂ ਉਹ ਤਾਂ ਬਿਠਾਈ ਹੈ ਇਹਨਾਂ ਨੇ ਹੁਣ ਤੁਸੀਂ ਆਪ ਮੰਨਦੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਦੀ ਡਿਮਾਂਡ ਮੰਨਣੀ ਚਾਹੀਦੀ ਹੈ ਹਨਾ ਇਹਦਾ ਮਤਲਬ ਸਾਫ ਕਰ ਰਹੇ ਉਹਨੂੰ ਵਿੱਚ FIR ਚ ਨਹੀਂ ਉਹ ਕੀ ਕਹਿ ਰਹੇ ਕੀ ਕਹਿ ਰਹੇ ਹੋ ਬਿਲਕੁਲ ਬਰਗਾੜੀ ਵਾਲੇ ਬਿਲਕੁਲ ਇਹੀ ਕਹਿ ਰਹੇ ਫਿਰ ਅਸੀਂ ਤਾਂ ਕਹਿੰਦੇ ਆ ਕਰੋ ਸਰਕਾਰ ਇਹਨਾਂ ਦੀ ਕਰਦੇ ਕਿਉਂ ਨਹੀਂ ਗਏ ਤੁਸੀਂ ਝੂਠੀਆਂ ਰਿਪੋਰਟਾਂ ਬਣਾ ਰਹੇ ਹੋ ਇਹੀ ਤਾਂ ਹੈ ਦੂਜੇ ਨੂੰ ਚੈਲੰਜ ਕਰਦੇ ਪਏ ਹੋ ਤੁਸੀਂ ਝੂਠੀਆਂ ਰਿਪੋਰਟਾਂ ਬਣਾ ਕੇ ਕਿਸੇ ਨੂੰ ਦੋਸ਼ੀ ਬਣਾ ਦਿੱਤਾ ਹੈ ਖੜਾ ਉਹਦਾ ਕੋਈ ਜ਼ਿਕਰ ਨਹੀਂ ਕਰਦਾ ਪਿਆ ਰਿਪੋਰਟ ਦੇ ਬਲਾਸਟ ਸੱਚ ਨੇ ਸੱਚ ਰਹਿਣਾ ਤੁਸੀਂ ਝੂਠਾ ਕਿਸੇ ਨੂੰ ਚੋਰ ਨਹੀਂ ਬਣਾ ਸਕਦੇ ਲਾਸਟ ਕਮੈਂਟ ਤੁਹਾਡੇ ਜਿਹਦੇ ਮਦਨਦੀਪ ਦੇਖੋ ਮੈਂ ਮਦਨਦੀਪ ਮੇਰਾ ਸਵਾਲ ਇਹ ਹੈ ਕਿ ਜ਼ਿਲ੍ਹਾ ਫਰੀਦਕੋਟ ਵਿੱਚ ਪੰਥ ਤੇ ਪੋਲਿਟਿਕਸ ਦੀ ਅੜੀ ਪੰਜਾਬ ਦੇ ਉੱਤੇ ਭਾਰੀ ਤਾਂ ਨਹੀਂ ਪੈ ਜਾਵੇ ਪੈ ਸਕਦੀ ਹੈ ਕਿਉਂਕਿ ਇਹਦਾ ਕਾਰਨ ਇੱਕ ਇਹ ਹੈਗਾ ਜੋ ਪਿਛਲੇ ਦਿਨੀਂ ਵਿਧਾਨ ਸਭਾ ਦੇ ਵਿੱਚ ਵਾਪਰਿਆ ਆ ਜਦੋਂ ਪਹਿਲਾਂ ਪੁਲਿਸ ਜਿਹੜੀ ਹੈਗੀ ਆ ਵੀ ਉਹ ਇਨਕੁਆਇਰੀ ਕਰ ਰਹੀ ਸੀ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਕਹਿੰਦੇ ਜੇ CBI ਨੂੰ ਦਿਓ ਤਾਂ ਉਸ ਤੋਂ ਬਾਅਦ ਫਿਰ ਕਹਿੰਦੇ ਸਿੱਟ ਕਰੇਗੀ
किते ना किते सरकार दे उत्ते जिहड़ा पुलिस प्रशासन है उहदा दबाव आ, क्योंकि पुलिस प्रशासन इस मुद्दे विचों बाहर रहना चाहुंदा आ और इल्जाम भी पुलिस दे उपर हैगे आ, ठीक आ। सो पुलिस नूं कटहरे विच खड़ा करना किसी भी सरकार दे वस दा रोग नहीं हैगा, कैप्टन दे वस विच भी नहीं हैगा। इस करके पुलिस नूं बिल्कुल ही उहदे विचों कढ के ते इकल्ली बादल परिवार दी नूं धिर बना लेना, ਇਹ ਕਿਤੇ ਨਾ ਕਿਤੇ ਇਹ ਇਹਦੇ ਪਿੱਛੇ ਇੱਕ ਬਹੁਤ ਵੱਡਾ ਰਾਜਨੀਤਿਕ ਕਾਰਨ ਹੈ। ਬਹੁਤ ਧੰਨਵਾਦ ਬੰਦੀ ਤੁਹਾਡਾ, ਮਨਪ੍ਰੀਤ ਬਣੀ ਸਿੰਘ ਤੁਹਾਡਾ, ਨਰੇਸ਼ ਸਿੰਘ ਆਖੜੀ ਤੁਹਾਡਾ, ਜਸੇਸ਼ ਸਿੰਘ ਤੁਹਾਡਾ, ਸਾਰੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ। ਪੰਥ ਤੇ ਪਾਰਟੀ 'ਚ ਕਿੱਥੇ ਖੜਾ ਪੰਜਾਬ, ਕਟਹਿਰੇ 'ਚ ਕੌਣ ਖੜੇਗਾ, ਬੇਅਦਬੀ ਕਿਸ ਨੇ ਕਰਵਾਈ, ਇਨਸਾਫ਼ ਕਿਵੇਂ ਮਿਲੇਗਾ, ਗੋਲੀ ਕਾਂਡ ਦੇ ਪਿੱਛੇ ਕੌਣ ਸੀਗਾ, ਇਹ ਸਾਰੇ ਸਵਾਲ ਹੈਗੇ ਆ। ਕਟਹਿਰੇ 'ਚ ਉਹਨਾਂ 'ਚੋਂ ਕੌਣ ਖੜੇਗਾ ਪਤਾ ਨਹੀਂ, ਪਰ ਇਸ ਵਕਤ ਕਟਹਿਰੇ 'ਚ ਪੰਜਾਬ ਖੜਾ, ਜਿਹਦੇ ਅੱਗੇ ਬਹੁਤ ਸਾਰੇ ਸੰਕਟ ਖੜੇ ਆ। ਤੁਹਾਡੇ ਮੁੱਦਿਆਂ ਦਾ ਜ਼ਿਕਰ ਕੋਈ ਨਹੀਂ ਕਰਦਾ ਪਿਆ, ਮੈਂ ਕੋਸ਼ਿਸ਼ ਕਰੂੰਗਾ, ਇਸ ਮੰਚ ਤੋਂ ਮੈਂ ਵਾਅਦਾ ਕਰ ਰਿਹਾ, ਮੈਂ ਕੋਸ਼ਿਸ਼ ਕਰੂੰਗਾ ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਕਰਦੇ ਰਹੀਏ, ਕਿਉਂਕਿ ਸਿਆਸਤ ਨੇ ਆਪਦੀ ਲਾਈਨ 'ਤੇ ਚੱਲਣਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਸਿਆਸਤ ਦੀ ਉਸ ਲਾਈਨ ਦੇ ਵਿੱਚੋਂ ਤੁਹਾਨੂੰ ਦੱਸ ਸਕੀਏ ਕਿ ਇਹ ਸਿਆਸਤ ਚੁਣਦੀ ਕੀ ਹੈ। ਬਹੁਤ ਧੰਨਵਾਦ।